ਲਾਈਵ ਟਾਕ ਐਟ 8 PM 'ਚ ਸਭ ਦਾ ਸਵਾਗਤ। ਅੱਜ ਆਪਾਂ ਗੱਲ ਕਰਾਂਗੇ ਫਰੈਸ਼ਰਸ ਦੇ ਬਾਰੇ, ਜਿਹੜੇ ਜਿਨ੍ਹਾਂ ਨੇ ਆਪਣੀ ਐਜੂਕੇਸ਼ਨ ਸਟਾਰਟ ਕੀਤੀ ਆ, ਕੋਈ ਵੀ ਸਟਰੀਮ ਹੈ ਚਾਹੇ। ਉਹਨਾਂ ਨੂੰ ਬਹੁਤ ਚਿੰਤਾ ਹੁੰਦੀ ਹੈ ਕਿ ਕਿਸ ਤਰ੍ਹਾਂ ਆਪਾਂ ਇਹ ਅੱਗੇ ਸਮਝੀਏ, ਕੀ ਕਰੀਏ, ਕਿਸ ਤਰ੍ਹਾਂ ਪਲੇਸਮੈਂਟਸ ਹੋਣਗੀਆਂ। ਮੀਨਸ ਸਾਰਾ ਐਕਸਪੀਰੀਅੰਸ ਇੱਕ ਨਵਾਂ ਹੁੰਦਾ। ਪਰ ਫਰੈਸ਼ਰਸ ਉਹਨਾਂ ਟਾਈਮ ਗੱਲ ਵੀ ਨਹੀਂ ਸੁਣਦੇ ਜਿੰਨਾ ਟਾਈਮ ਉਹਨਾਂ ਨੂੰ ਦੱਸਣਾ ਦੀ ਹੈ ਕਿ ਜੋ ਤੁਹਾਨੂੰ ਦੱਸ ਰਿਹਾ ਹੈ ਉਹ ਇੱਕ ਇੰਜੀਨੀਅਰ ਹੈ। ਜੋ ਵੀ ਉਹਦਾ ਐਕਸਪੀਰੀਅੰਸ ਉਹ ਤੁਹਾਡੇ ਨਾਲ ਸ਼ੇਅਰ ਕਰੇਗਾ, ਜੋ ਵੀ ਐਕਸਪੀਰੀਅੰਸ ਉਹਦਾ ਬਣਿਆ ਹੁਣ ਤੱਕ। ਜੇ ਤੁਸੀਂ ਇਸ ਐਕਸਪੀਰੀਅੰਸ ਤੱਕ ਪਹੁੰਚੋਗੇ 10-15 ਸਾਲ ਬਾਅਦ, ਉਦੋਂ ਤੱਕ ਟਾਈਮ ਲੰਘ ਜਾਏਗਾ। ਅਤੇ ਇਸ ਕਰਕੇ ਜਿਹੜੇ ਐਕਸਪੀਰੀਅੰਸ ਬੰਦੇ ਤੁਹਾਡੇ ਆਸ-ਪਾਸ ਵੀ ਨੇ, ਉਹਨਾਂ ਨੂੰ ਵੀ ਗੱਲ ਸੁਣਨੀ ਚਾਹੀਦੀ ਆ। ਇਹ ਵੀ ਨਹੀਂ ਹੈ ਕਿ ਤੁਸੀਂ ਐਜੂਕੇਸ਼ਨ ਨਹੀਂ ਦੇਖਣਾ ਹੈ ਕਿ ਐਜੂਕੇਟਡ ਪੀਪਲ ਦੀ ਹੀ ਗੱਲ ਸੁਣਨੀ ਆ, ਕਿਉਂਕਿ ਜੋ ਵੀ ਤੁਸੀਂ ਛੋਟੇ ਤੋਂ ਛੋਟੇ ਬਿਜ਼ਨਸ ਤੋਂ ਲੈ ਕੇ ਵੱਡੇ ਤੋਂ ਵੱਡੇ ਬਿਜ਼ਨਸ ਤੱਕ ਜੇ ਦੇਖੋਗੇ, ਵੱਡੇ ਬਿਜ਼ਨਸ ਵਾਲੇ ਤਾਂ ਗੱਲ ਕਰਦੇ ਨਹੀਂ, ਪਰ ਛੋਟੇ ਬਿਜ਼ਨਸ ਵਾਲੇ ਤਾਂ ਸਾਡੇ ਆਸ-ਪਾਸ ਹਰ ਜਗ੍ਹਾ ਹੁੰਦੇ ਨੇ। ਉਹਨਾਂ ਦਾ ਵੀ ਐਕਸਪੀਰੀਅੰਸ ਹੁੰਦਾ, ਉਹਨਾਂ ਨੇ ਬਿਜ਼ਨਸ ਸਟਾਰਟ ਕੀਤੇ ਹੁੰਦੇ, ਉਹ ਵੀ ਇਨਕਮ ਜਨਰੇਟ ਕਰ ਰਹੇ ਹੁੰਦੇ ਨੇ। ਇਸ ਕਰਕੇ ਉਹਨਾਂ ਦੀ ਵੀ ਤੁਸੀਂ ਗੱਲ ਸੁਣ ਸਕਦੇ ਆ, ਕਿਉਂਕਿ ਇਹਨਾਂ ਚੀਜ਼ਾਂ ਦਾ ਪਤਾ ਉਦੋਂ ਲੱਗਦਾ ਜਦੋਂ ਤੁਸੀਂ ਕੋਈ ਵੀ ਇੰਜੀਨੀਅਰਿੰਗ ਡਿਗਰੀ ਜਾਂ MBA ਡਿਗਰੀ ਕਰਕੇ ਇਸ ਕਾਲਜ ਤੋਂ ਬਾਹਰ ਨਿਕਲੋਗੇ, ਤਾਂ ਉਸ ਤੋਂ ਬਾਅਦ ਇਨਕਮ ਜਨਰੇਟ ਕਰਨੀ ਹੋਏਗੀ। ਜੇ ਹੁਣ ਤੋਂ ਹੀ ਨੋਟਿਸ ਕਰਨਾ ਸ਼ੁਰੂ ਕਰ ਦਿਓਗੇ ਕਿ ਤੁਹਾਡੇ ਆਸ-ਪਾਸ ਕਿਹੜੇ ਬਿਜ਼ਨਸ ਨੇ, ਕਿਸ ਤਰ੍ਹਾਂ ਉਹ ਇਨਕਮ ਜਨਰੇਟ ਕਰ ਰਹੇ ਨੇ, ਕਿਸ ਤਰ੍ਹਾਂ ਉਹ ਕਸਟਮਰ ਨਾਲ ਡੀਲ ਕਰ ਰਹੇ ਨੇ, ਤੁਹਾਨੂੰ ਮੀਨਸ ਐਡਵਾਂਸ ਦੇ ਵਿੱਚ ਉਹਨਾਂ ਦਾ ਐਕਸਪੀਰੀਅੰਸ ਤੁਹਾਡੇ ਵਿੱਚ ਆ ਜਾਏਗਾ। ਅਤੇ ਉਸ ਨਾਲ ਹੋਏਗਾ ਕਿ ਉਸ ਨਾਲ ਹੋਏਗਾ ਇਹ ਕਿ ਤੁਹਾਨੂੰ ਇੱਕ ਤਾਂ ਬੋਲ ਚਾਲ ਦੇ ਵਿੱਚ ਫ਼ਰਕ ਪੈ ਜਾਏਗਾ। ਜੋ ਵੀ ਉਹਨਾਂ ਨੇ ਸਿੱਖਿਆ ਹੋਇਆ ਉਹ ਸਾਰਾ ਕੁਛ ਜਦੋਂ ਤੁਹਾਡੇ 'ਚ ਟਰਾਂਸਫਰ ਹੋਏਗਾ, ਜਦੋਂ ਤੁਸੀਂ ਨੋਟਿਸ ਕਰੋਗੇ ਫਿਰ। ਕਿਉਂਕਿ ਜਦੋਂ ਵੀ ਤੁਸੀਂ ਅੱਗੇ ਡਿਗਰੀਜ਼ ਪਾਸ ਆਊਟ ਕਰਨੀ ਆ, ਉਹਦੇ ਵਿੱਚ ਸਿਰਫ ਤੁਹਾਡੇ ਕੋਲ ਇੱਕ ਗੱਲ ਹੀ ਰਹਿ ਜਾਣੀ ਹੈ। ਉਹ ਗੱਲ ਹੈ ਕਿ ਤੁਹਾਡੀ ਪਰਸਨੈਲਿਟੀ ਕੀ ਬਣੀ ਆਫਟਰ 4 years। ਜੋ ਵੀ ਤੁਸੀਂ ਬੁੱਕਸ ਪੜ੍ਹਨੀਆਂ ਆ, ਜੋ ਵੀ ਤੁਸੀਂ ਆਪਣਾ ਉਹਦੇ 'ਚੋਂ ਟੈਕਨੀਕਸ ਲਰਨ ਕਰਨੀਆਂ ਆ, ਅਤੇ ਉਹ ਤੁਹਾਡੀਆਂ ਜਿਹੜੀਆਂ ਜੋਬਸ ਨੇ ਉਹ ਲਿਮਟਿਡ ਹੁੰਦੀਆਂ ਨੇ, ਲਿਮਟਿਡ ਏਰੀਏ ਨਾਲ ਹੁੰਦੀਆਂ ਨੇ। ਇੱਕ ਡਿਗਰੀਜ਼ ਇਸ ਵਾਸਤੇ ਹੀ ਹੁੰਦੀਆਂ ਨੇ ਕਿ ਤੁਹਾਡੀ ਜਿਹੜੀ ਪਰਸਨੈਲਿਟੀ ਇਸ ਤਰ੍ਹਾਂ ਦੀ ਡਿਵੈਲਪ ਕੀਤੀ ਜਾਏ ਕਿ ਤਾਂ ਕਿ ਤੁਸੀਂ ਆਪਣੀ ਸੀਟ ਨੂੰ ਸੰਭਾਲ ਸਕੋ। ਹੁਣ ਜਿਸ ਤਰ੍ਹਾਂ ਜੇ ਆਪਾਂ ਇੰਜੀਨੀਅਰਿੰਗ ਦੀ ਗੱਲ ਕਰੀਏ, ਇੰਜੀਨੀਅਰਿੰਗ ਦੇ ਵਿੱਚ ਜੇ ਆਪਾਂ ਮੰਨ ਲਓ ਮਕੈਨੀਕਲ ਇੰਜੀਨੀਅਰਿੰਗ ਦੀ ਗੱਲ ਕਰ ਲਈਏ, ਹੁਣ ਮਕੈਨੀਕਲ ਇੰਜੀਨੀਅਰਿੰਗ ਦਾ ਜਿਹੜਾ ਸਿਲੇਬਸ ਬਹੁਤ ਵਾਸਟ ਹੁੰਦਾ ਹੈ, ਜਿ ਥਿਊਰੀ ਆਫ ਮਸ਼ੀਨ, ਸਟਰੈਂਥ ਆਫ ਮਟੀਰੀਅਲ, ਇੰਜੀਨੀਅਰਿੰਗ ਆਫ ਡਰਾਇੰਗ, ਮੀਨਸ ਬਹੁਤ ਸਾਰੇ ਸਬਜੈਕਟਸ ਹੁੰਦੇ ਨੇ। ਪਰ ਜਦੋਂ ਜੋਬਸ ਹੁੰਦੀਆਂ ਨੇ, ਜੋਬ ਜੁਆਇਨ ਕਰਦੇ ਨੇ, ਇੱਕ ਇੰਜੀਨੀਅਰ ਹੈ ਉਸ ਨੂੰ ਕੁਆਲਿਟੀ ਕੰਟਰੋਲ 'ਤੇ ਜੋਬ ਮਿਲ ਗਈ। ਮੀਨਸ ਉਸ ਦਾ ਹੁਣ ਕੰਮ ਤਾਂ ਬਹੁਤ ਲਿਮਟਿਡ ਆ ਕਿ ਕੁਆਲਿਟੀ ਚੈੱਕ ਕਰਨੀ ਪ੍ਰੋਡਕਟ ਦੀ, ਜੋ ਵੀ ਮਸ਼ੀਨਸ ਦੇ ਵਿੱਚੋਂ ਆ ਰਿਹਾ ਕੋਈ ਵੀ ਡਿਫੈਕਟਡ ਪੀਸ ਹੈ ਜਿਹੜਾ ਉਹ ਅੱਗੇ ਪੈਕ ਨਾ ਹੋਏ, ਮਾਰਕੀਟ 'ਚ ਨਾ ਜਾਏ। ਕੰਮ ਬਹੁਤ ਛੋਟਾ ਜਿਹਾ ਕੋਈ ਵੀ ਕਰ ਸਕਦਾ, ਕੋਈ ਵੀ ਬੰਦਾ ਜਿਹਨੂੰ ਥੋੜ੍ਹਾ ਜਿਹਾ ਸਮਝਾ ਦਈਏ, ਥੋੜ੍ਹਾ ਜਿਹਾ 2 ਮਹੀਨੇ ਦੀ ਟ੍ਰੇਨਿੰਗ ਦੇ ਦਈਏ, ਤਾਂ ਉਹ ਇੱਕ ਪ੍ਰੋਡਕਟ ਦੇ ਡਿਫੈਕਟਸ ਵਗੈਰਾ ਉਹਨੂੰ ਦੇਖਣੇ ਆ ਜਾਂਦੇ ਆ। ਅਤੇ ਫਿਰ ਇੰਜੀਨੀਅਰਿੰਗ ਦਾ ਕੀ ਫਾਇਦਾ? ਫਿਰ ਕਿਉਂ ਕਰਵਾਉਂਦੇ ਨੇ 4 ਸਾਲ ਦੀ ਇੰਜੀਨੀਅਰਿੰਗ ਜੇ 1-2 ਮਹੀਨੇ ਵਾਲਾ ਬੰਦਾ ਉਹ ਕੰਮ ਕਰ ਸਕਦਾ? ਉਹਦੇ ਪਿੱਛੇ ਇਹ ਕਾਰਨ ਹੈ ਕਿ ਜਿਹੜੀ ਇੱਕ ਪਰਸਨੈਲਿਟੀ ਚਾਹੀਦੀ ਹੁੰਦੀ ਹੈ, ਇੱਕ ਸਟੇਬਿਲਿਟੀ ਚਾਹੀਦੀ ਹੁੰਦੀ ਹੈ, ਉਹ ਉਸ ਸੀਟ 'ਤੇ ਜ਼ਰੂਰੀ ਹੁੰਦੀ ਹੈ। ਮੀਨਸ ਜੋ ਵੀ ਪ੍ਰੋਡਕਟ ਬਣ ਕੇ ਆ ਰਿਹਾ ਉਹਦੇ ਡਿਫੈਕਟਸ ਚੈੱਕ ਕਰਨੇ ਤਾਂ ਬਹੁਤ ਆਸਾਨ ਨੇ, ਪਰ ਇੱਕ ਸਟੇਬਿਲਿਟੀ ਬਣਾ ਕੇ ਰੱਖਣੀ ਆਪਣੇ ਬ੍ਰੇਨ ਦੀ ਕੰਟੀਨਿਊਸਲੀ ਵਿਦਆਊਟ ਡਿਸਟਰੈਕਸ਼ਨਸ, ਤਾਂ ਉਹ ਇੱਕ ਸਿਰਫ ਇੰਜੀਨੀਅਰ ਕਰ ਸਕਦਾ। ਇਸ ਕਰਕੇ ਇੰਜੀਨੀਅਰਸ ਨੂੰ ਹਾਇਰ ਕੀਤਾ ਜਾਂਦਾ, ਨਹੀਂ ਤਾਂ ਉਹ ਕਿਸੇ ਵੀ ਬੰਦੇ ਨੂੰ 2 ਮਹੀਨੇ ਦੀ ਟ੍ਰੇਨਿੰਗ ਦੇ ਕੇ ਉਹਨਾਂ ਸੀਟਸ 'ਤੇ ਬਿਠਾ ਸਕਦੇ ਆ ਜਿੱਥੇ ਕੋਈ ਜਸਟ ਵਾਚ ਕਰਨਾ ਹੁੰਦਾ, ਕਿਉਂਕਿ ਉਹਨਾਂ 'ਚ ਸਟੇਬਿਲਿਟੀ ਨਹੀਂ ਫਿਰ ਹੋਏਗੀ। ਇੱਕ ਵਾਚ ਕਰਨਾ ਤਾਂ ਉਹਨਾਂ ਨੂੰ ਆ ਜਾਏਗਾ, ਡਿਫੈਕਟ ਦੇਖਣਾ ਤਾਂ ਆ ਜਾਏਗਾ। ਇਹ ਮਤਲਬ ਹੁੰਦਾ ਜੋ ਵੀ ਆਪਾਂ ਡਿਗਰੀਜ਼ ਕਰਦੇ ਨੇ ਕਿ ਸਾਡੇ ਵੇ ਜਿਹੜਾ ਮਾਈਂਡ ਆ, ਜਿਹੜੀ ਪਰਸਨੈਲਿਟੀ ਆ, ਉਹ ਸਟੇਬਲ ਹੋ ਜਾਏ। ਅਤੇ ਜਦੋਂ ਆਪਾਂ ਆਪਣੇ 'ਚ ਸਟੇਬਿਲਿਟੀ ਆ ਗਈ ਤਾਂ ਫਿਰ ਜਿਹੜਾ ਇੰਟਰਵਿਊਅਰ ਹੋਏਗਾ ਉਹਨੂੰ ਮੀਨਸ ਪਤਾ ਲੱਗ ਜਾਏਗਾ ਕਿ ਇਹ ਬੰਦਾ ਸਟੇਬਲ ਆ, ਇਹ ਜੇ ਇਹਨੂੰ ਜੇ ਸਿਲੈਕਟ ਕਰ ਲਈਏ ਤਾਂ ਇਹ ਆਪਣਾ ਆਰਾਮ ਨਾਲ ਉੱਥੇ ਜਾ ਕੇ ਆਪਣੀ ਸੀਟ ਸੰਭਾਲ ਲੇਗਾ। ਹੁਣ ਜੇ ਮੰਨ ਲਓ ਕੋਈ ਵੀ ਇੰਟਰਵਿਊਅਰ ਦੇ ਸਾਹਮਣੇ ਹੈ ਉਹ ਅਨਸਟੇਬਲ ਹੈ, ਅਨਸਟੇਬਲ ਕਿਉਂਕਿ ਯੰਗਸਟਰ ਹੁੰਦੇ ਹੀ ਅਨਸਟੇਬਲ ਆ। ਮੀਨਸ
ਏਜ ਨਹੀਂ ਹੁੰਦੀ ਜਦੋਂ ਤੁਸੀਂ ਪਾਸ ਆਊਟ ਕਰਕੇ ਨਿਕਲਦੇ। ਜੇ 19 ਸਾਲ ਦੀ ਏਜ ਦੇ ਵਿੱਚ ਜੇ ਤੁਸੀਂ ਬੀਟੈਕ ਸਟਾਰਟ ਵੀ ਕਰ ਲਈ ਤਾਂ 23 ਸਾਲ ਦੀ ਏਜ ਵਿੱਚ ਕਲੀਅਰ ਹੋ ਜਾਏਗੀ। 23 ਸਾਲ ਦੀ ਏਜ ਵਿੱਚ ਕੋਈ ਮੈਚਿਓਰਿਟੀ ਨਹੀਂ ਬੰਦੇ 'ਤੇ ਆ ਜਾਂਦੀ। ਮੀਨਸ ਅਨਸਟੇਬਲ ਹੀ ਹੁੰਦੇ ਨੇ। ਜੇ ਮੀਨਸ ਤੁਸੀਂ ਕਹਿ ਲਓ ਕਿ 90% ਜਿਹੜੇ ਯੰਗਸਟਰ ਨੇ ਉਹ ਇੰਜੀਨੀਅਰਿੰਗ ਤੋਂ ਬਾਅਦ ਵੀ ਅਨਸਟੇਬਲ ਹੀ ਹੁੰਦੇ ਨੇ। ਉਹਨਾਂ 'ਚ ਸਟੇਬਿਲਿਟੀ ਨਹੀਂ ਆਉਂਦੀ, ਕਿਉਂਕਿ 4 ਸਾਲ ਦੇ ਵਿੱਚ ਸਟੇਬਿਲਿਟੀ ਉਹਦੇ ਨਾਲ ਉਹਨੂੰ ਹੀ ਆਏਗੀ ਜਿਹੜਾ ਬਹੁਤ ਹੀ ਸੋਚ ਵਿਚਾਰ ਕੇ ਸਬਜੈਕਟਸ ਨੂੰ ਪੜ੍ਹੇਗਾ, ਸੋਚ ਵਿਚਾਰ ਰੱਖੇਗਾ ਕਿ ਮੈਂ ਇੱਕ 4 ਸਾਲ ਬਾਅਦ ਨੌਕਰੀ ਕਰਨੀ ਹੈ। ਜਿੱਥੇ ਮੈਂ ਨੌਕਰੀ ਕਰਨੀ ਹੈ ਉਹ ਇੱਕ ਕੰਪਨੀ ਹੋਏਗੀ। ਕੰਪਨੀ ਦਾ ਜੋ ਮੈਨੂੰ ਉਹ ਅਹੁਦਾ ਦੇਣਗੇ, ਉੱਥੇ ਚੇਅਰ ਦੇਣਗੇ ਜਾਂ ਕੋਈ ਵਰਕ ਦੇਣਗੇ, ਉਹਦੀ ਰਿਸਪੌਂਸਿਬਿਲਟੀ ਹੋਏਗੀ। ਉਹ ਜਿਹੜਾ ਵਰਕ ਹੋਏਗਾ ਜੇ ਉਹ ਰੋਂਗ ਹੋਏਗਾ ਤਾਂ ਕੰਪਨੀ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋ ਜਾਏਗਾ। ਇਹ ਮਾਈਂਡ 'ਚ ਗੱਲਾਂ ਹੋਣੀਆਂ ਇੱਕ ਫਰੈਸ਼ਰ ਦੇ ਬਹੁਤ ਜ਼ਰੂਰੀ ਆ। ਜੇ ਇਹ ਗੱਲਾਂ ਆਪਣੇ ਮਾਈਂਡ 'ਚ ਹੋਣਗੀਆਂ, ਫਰੈਸ਼ਰਸ ਦੇ ਮਾਈਂਡ 'ਚ ਹੋਣਗੀਆਂ, ਫਿਰ ਹੀ ਉਹਨਾਂ ਨੂੰ ਪਤਾ ਲੱਗੇਗਾ ਕਿ ਇੰਜੀਨੀਅਰਿੰਗ ਦਾ ਮਤਲਬ ਕੀ ਆ, ਕਿ ਅਸੀਂ ਸੀਰੀਅਸ ਹੋਣਾ ਕਿਉਂ ਆ। ਜ਼ਿਆਦਾਤਰ ਆਪਣੇ ਪ੍ਰੋਬਲਮ ਇਹੀ ਆ ਕਿ ਜਿਹੜੇ ਇੰਜੀਨੀਅਰਸ ਨੇ ਜਦੋਂ ਵੀ ਇੰਜੀਨੀਅਰ ਦੀ ਡਿਗਰੀ ਕਰਦੇ ਨੇ ਜਾਂ ਮੀਨਸ MBAs ਨੇ, ਉਹਨਾਂ ਦੇ ਵਿੱਚੋਂ 90% ਲੋਕਾਂ ਤੱਕ ਇਹ ਇਨਫੋਰਮੇਸ਼ਨ ਨਹੀਂ ਪਹੁੰਚਦੀ ਕਿ ਸੀਰੀਅਸ ਹੋਣਾ ਕਿਉਂ ਆ। ਉਹ ਤਾਂ ਸਿਰਫ ਇੰਨੀ ਗੱਲ ਹੀ ਦੱਸੀ ਜਾਂਦੀ ਹੈ ਕਿ ਇਹ ਸਬਜੈਕਟਸ ਆ, ਇਹਨੂੰ ਰੀਡ ਕਰ ਲਓ, ਇਹਨਾਂ ਤੁਹਾਡੀ ਜਿਹੜੀ ਆ ਪਰਸੈਂਟੇਜ ਆ ਉਹ ਗੁੱਡ ਹੋਏਗੀ। ਜੇ ਤੁਹਾਡੀ ਪਰਸੈਂਟੇਜ ਗੁੱਡ ਹੋਏਗੀ ਤਾਂ ਇੰਟਰਵਿਊਅਰ ਤੁਹਾਨੂੰ ਸਿਲੈਕਟ ਕਰ ਲਏਗਾ। ਐਕੈਡੈਮਿਕ ਰਿਕਾਰਡਸ ਤੁਹਾਡੇ ਗੁੱਡ ਹੋਣੇ ਚਾਹੀਦੇ। ਇੰਟਰਵਿਊਅਰ ਕੀ ਕਰੇਗਾ ਐਕੈਡੈਮਿਕ ਰਿਕਾਰਡਸ ਦਾ ਜੇ ਉੱਥੇ ਜਾ ਕੇ ਕੰਮ ਹੀ ਸਾਰਾ ਖਰਾਬ ਹੋ ਗਿਆ, ਇੱਕ ਇੰਡਸਟਰੀ ਨੂੰ ਲੱਖਾਂ ਰੁਪਇਆਂ ਦਾ ਨੁਕਸਾਨ ਹੀ ਹੋ ਗਿਆ। ਐਕੈਡੈਮਿਕ ਰਿਕਾਰਡ ਸਿਰਫ ਇੰਨਾ ਦੱਸਦੇ ਨੇ ਕਿ ਤੁਸੀਂ ਇੱਕ ਮਿਹਨਤੀ ਆ ਅਤੇ ਤੁਸੀਂ ਮਿਹਨਤ ਨਾਲ ਕੋਈ ਬੁੱਕਸ ਪੜ੍ਹ ਕੇ ਉਹਨਾਂ ਨੂੰ ਸਮਝ ਕੇ ਲਿਖ ਸਕਦੇ ਆ। ਜੇ 100 ਕੁਐਸਚਨਸ ਆ ਅਤੇ 100 'ਚੋਂ ਤੁਸੀਂ 80 ਕੁਐਸਚਨ ਜੇ ਕਰੈਕਟ ਕਰਨ ਵਾਲੇ ਆ, ਜੇ 80% ਤੁਹਾਡੇ ਮਾਰਕਸ ਆ 100 'ਚੋਂ, ਮੀਨਸ 80 ਕੁਐਸਚਨ ਤੁਹਾਡੇ ਕਰੈਕਟ ਕਰਦਾ ਦਿਮਾਗ, ਉਹਨੂੰ ਮੀਨਸ ਬਹੁਤ ਜਲਦੀ ਤੁਹਾਡਾ ਜਿਹੜਾ ਦਿਮਾਗ ਆ ਗ੍ਰਿਪ ਕਰ ਲੈਂਦਾ, ਬਹੁਤ ਜਲਦੀ ਯਾਦ ਰੱਖਦਾ। ਪਰ ਇਹਨਾਂ ਚੀਜ਼ਾਂ ਦੀ ਇੰਡਸਟਰੀ ਦੇ ਵਿੱਚ ਨਹੀਂ ਕੋਈ ਲੋੜ ਹੁੰਦੀ। ਕੀ ਤੁਸੀਂ ਯਾਦ ਰੱਖਦੇ ਕੀ ਨਹੀਂ ਯਾਦ ਰੱਖਦੇ, ਉੱਥੇ ਤੁਹਾਡਾ ਜਿਹੜਾ ਕੰਮ ਆਉਣਾ ਆ ਆਖਿਰ 'ਤੇ ਤੁਹਾਡੀ ਜਿਹੜੀ ਪਰਸਨੈਲਿਟੀ ਕਿਸ ਤਰ੍ਹਾਂ ਦੀ ਆ। ਉਸੇ ਮੀਨਸ ਜੋ ਵੀ ਆਪਾਂ ਗੱਲ ਕਰਦੇ ਹਾਂ ਕਿ ਇੱਕ ਜੇ ਡਿਜ਼ਾਈਨਰ ਦੀ ਗੱਲ ਕਰੀਏ ਆਪਾਂ ਮਕੈਨੀਕਲ ਇੰਜੀਨੀਅਰਿੰਗ ਦੇ ਵਿੱਚ, ਜੇ ਆਪਾਂ ਇੱਕ ਡਿਜ਼ਾਈਨਰ ਦੀ ਗੱਲ ਕਰੀਏ, ਡਿਜ਼ਾਈਨਰ ਨੇ ਜੇ ਕੋਈ ਸੋਫਟਵੇਅਰ ਕੀਤੇ ਹੋਏ ਆ, ਜਾਂ ਮੰਨ ਲਓ ਆਈਡੀਆ ਸੋਫਟਵੇਅਰ ਹੁੰਦਾ ਸੀ, ਇੱਕ ਪ੍ਰੋਈ ਸੋਫਟਵੇਅਰਸ ਆ, ਇੱਕ ਸੋਲਿਡ ਵਰਕਸ ਆ। ਇਸ ਦੇ ਵਿੱਚ ਕੀ ਹੁੰਦਾ, ਇਸ ਦੇ ਵਿੱਚ ਤੁਸੀਂ ਡਿਜ਼ਾਈਨ ਕ੍ਰੀਏਟ ਕਰਦੇ ਆ ਕਿਸੇ ਵੀ ਪ੍ਰੋਡਕਟ ਦਾ। ਮੰਨ ਲਓ ਤੁਹਾਡੇ ਜੇ ਕੋਲੇ ਪ੍ਰੈਸ ਹੈ, ਇੱਕ ਪ੍ਰੈਸ ਆ, ਉਹਨੂੰ ਆਪਾਂ ਮੈਜ਼ਰ ਕਰਾਂਗੇ, ਸਾਰੀ ਮੈਜਰਮੈਂਟਸ ਉਹਨਾਂ ਦੀਆਂ ਲੈ ਕੇ ਉਹਨੂੰ ਆਪਾਂ ਕੰਪਿਊਟਰ ਦੇ ਵਿੱਚ ਡਿਜ਼ਾਈਨ ਕਰ ਦਾਂਗੇ ਅਤੇ ਫਰਦਰ ਉਹ CNC ਮਸ਼ੀਨ 'ਚ ਜਿਹੜਾ ਪ੍ਰੋਗਰਾਮ ਟਰਾਂਸਫਰ ਹੋਏਗਾ ਅਤੇ CNC ਥੱਲੇ ਜੋ ਬਲੋਕ ਰੱਖਿਆ ਹੋਏਗਾ ਉਹਨੂੰ ਉਸੇ ਤਰੀਕੇ ਨਾਲ ਮੀਨਸ ਘੜ ਦੇਗੀ। ਜਿਵੇਂ ਆਪਾਂ ਮੀਨਸ ਇੱਕ ਸ਼ਾਰਪਨਰ ਆ, ਉਹ 'ਚ ਪੈਨਸਲ ਪਾਈਏ ਤਾਂ ਉਹ ਆਪਾਂ ਘੁਮਾਉਂਦੇ ਹਾਂ ਪੈਨਸਲ ਨੂੰ, ਅਤੇ ਸ਼ਾਰਪਨਰ ਦੀ ਜੋ ਸ਼ੇਪ ਹੁੰਦੀ ਹੈ ਉਸੇ ਸ਼ੇਪ ਨਾਲ ਉਹ ਪੈਨਸਲ ਘੜੀ ਜਾਂਦੀ ਹੈ। ਇਸ ਤਰੀਕੇ ਨਾਲ ਜਿਹੜਾ ਬਲੋਕ ਆ ਉਹ ਮੀਨਸ ਘੜਿਆ ਜਾਂਦਾ CNC ਦੇ ਹਿਸਾਬ ਨਾਲ। CNC 'ਚ ਇੱਕ ਟੂਲ ਲੱਗਿਆ ਹੋਏਗਾ ਜਿਸ ਤਰ੍ਹਾਂ ਜੋ ਉਹਨੂੰ ਕੱਟੇਗਾ, ਅਤੇ ਉਹਨੇ ਉਸ ਟੂਲ ਨੇ ਕਿੱਥੋਂ ਉਹ ਬਲੋਕ ਨੂੰ ਕੱਟਣਾ ਆ ਉਹ ਰੀਡ ਕਰੇਗਾ ਪ੍ਰੋਗਰਾਮ ਤੋਂ। ਜਿਹੜਾ ਪ੍ਰੋਗਰਾਮ ਜਨਰੇਟ ਹੋਏਗਾ ਜੋ ਆਪਾਂ ਕੰਪਿਊਟਰ ਦੇ ਵਿੱਚ ਇੱਕ ਡਰਾਇੰਗ ਬਣਾਈ ਹੈ ਉਸ ਤੋਂ, ਉਸ ਨੂੰ ਕਹਿੰਦੇ ਨੇ ਡਿਜ਼ਾਈਨਰ। ਹੁਣ ਇੱਥੇ ਸਿਰਫ ਲੋੜ ਇਹ ਚੀਜ਼ ਦੀ ਹੈ ਕਿ ਜਿਹੜਾ ਤੁਹਾਡਾ ਫੋਕਸ ਸ਼ਾਰਪ ਹੋਣਾ ਚਾਹੀਦਾ ਅਤੇ ਤੁਹਾਡੀ ਪਰਸਨੈਲਿਟੀ ਠੀਕ ਹੋਣੀ ਚਾਹੀਦੀ ਹੈ। ਇੰਨੀ ਚੀਜ਼ ਦੀ ਲੋੜ ਆ। ਜੇ ਇੱਥੇ ਮੀਨਸ ਜਦੋਂ ਆਪਾਂ ਇੱਕ ਜ਼ਿਆਦਾ ਗੱਲ ਕਰਦੇ ਹਾਂ ਇਹਨਾਂ ਚੀਜ਼ਾਂ ਦੀ ਕਿ ਮੀਨਸ ਕਿੰਨੇ ਪਰਸੈਂਟ ਨੇ ਅਤੇ ਉਹ ਚੀਜ਼ਾਂ ਕੀ ਕਰਦੀਆਂ ਨੇ ਕਿ ਜਿਹੜੇ ਸਟੂਡੈਂਟਸ ਨੇ ਉਹਨਾਂ ਨੂੰ ਡਾਇਵਰਟ ਕਰ ਦਿੰਦੀਆਂ ਨੇ। ਜੋ ਇੱਕ ਪ੍ਰੋਫੈਸ਼ਨਲ ਪਾਸ ਹੁੰਦਾ, ਉਹ ਆਪਣੀ ਡਿਗਰੀ ਦੇ ਵਿੱਚ ਸਿਰਫ ਆਪਣੀ ਪਰਸੈਂਟੇਜ ਯਾਦ ਰੱਖ ਕੇ ਹੀ ਕੰਮ ਕਰਦੇ ਰਹਿੰਦੇ ਨੇ। ਉਹਨਾਂ ਨੂੰ ਇਹੀ ਲੱਗਦਾ ਹੈ ਕਿ ਸਾਡੀ ਪਰਸੈਂਟੇਜ ਹੈ ਅਤੇ ਸਾਡਾ ਲੈਵਲ ਹੈ। ਅਤੇ ਪ੍ਰੋਫੈਸ਼ਨਲ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਕਿਉਂਕਿ ਪ੍ਰੋਫੈਸ਼ਨਲ ਦਾ ਮਤਲਬ ਹੁੰਦਾ ਕੰਮ ਸਿੱਖਣਾ।
ਜਿਹੜੀ ਇੰਜੀਨੀਅਰਿੰਗ ਆ ਤੁਹਾਨੂੰ ਕੰਮ ਸਿਖਾਉਂਦੀ ਆ ਕਿ ਤੁਸੀਂ ਕੰਮ ਕਰਨਾ ਕੀ ਆ ਅੱਗੇ ਇੰਡਸਟਰੀ ਦੇ ਵਿੱਚ ਜਾ ਕੇ, ਚਾਹੇ ਕੋਈ ਵੀ ਇੰਜੀਨੀਅਰ ਹੋਵੇ, ਚਾਹੇ ਉਹ ਆਈਟੀ ਆ, ਚਾਹੇ ਕੰਪਿਊਟਰ ਸਾਇੰਸ, ਚਾਹੇ ਮਕੈਨੀਕਲ, ਚਾਹੇ ਰੋਬੋਟਿਕਸ, ਤੁਹਾਨੂੰ ਕੰਮ ਸਿਖਾਇਆ ਜਾਂਦਾ। ਮੀਨਸ ਕੋਈ ਵੀ, ਜੇ ਮੰਨ ਲਓ ਆਪਾਂ ਰੋਬੋਟਿਕ ਇੰਜੀਨੀਅਰਿੰਗ ਦੀ ਵੀ ਗੱਲ ਕਰੀਏ, ਉਹਦੇ 'ਚ ਪਾਰਟਸ ਹੋਣਗੇ ਅਲੱਗ-ਅਲੱਗ ਸੈਂਸਰਸ ਹੋਣਗੇ, ਟਾਈਪ ਆਫ ਸੈਂਸਰਸ ਹੋਣਗੀਆਂ। ਹੁਣ ਉਹਦੇ ਜਦੋਂ ਆਪਾਂ ਨਿਊ ਐਡਮਿਸ਼ਨ ਆ ਸਾਡੀ, ਸਾਨੂੰ ਉਹ ਇੱਕ ਸਿਲੇਬਸ ਵਾਂਗ ਹੀ ਲੱਗਦਾ ਹੈ। ਜਿਸ ਤਰ੍ਹਾਂ ਆਪਾਂ ਉਹ 10th ਯਾਦ ਕਰਕੇ ਤਾਂ ਮਾਰਕਸ ਲਏ ਹੁੰਦੇ, ਆਪਾਂ ਉਹਨਾਂ ਚੀਜ਼ਾਂ ਨੂੰ ਵੀ ਯਾਦ ਕਰਕੇ ਮਾਰਕਸ ਲੈਣੇ ਸ਼ੁਰੂ ਕਰ ਦਿੰਦੇ ਹਾਂ। ਮਾਰਕਸ ਲੈਣੇ ਤਾਂ ਚਲੋ ਠੀਕ ਆ, ਯਾਦ ਨਹੀਂ, ਪਰ ਉਹਨਾਂ ਨੂੰ ਕਰਨਾ, ਉਹਨਾਂ ਚੀਜ਼ਾਂ ਨੂੰ ਤੁਹਾਨੂੰ ਸਮਝਣਾ। ਮੀਨਸ ਜੇ ਕੋਈ ਸੈਂਸਰ ਹੈ, ਸੈਂਸਰ ਦੀ ਵਰਕਿੰਗ ਕੀ ਹੈ, ਸੈਂਸਰ ਉਹ ਕਿੱਥੇ ਆਪਾਂ ਯੂਜ਼ ਕਰਾਂਗੇ, ਉਹ ਸੈਂਸਰ ਦੇ ਨਾਲ ਆਪਾਂ ਇਸ ਟਾਈਮ ਉਹ ਸੈਂਸਰ ਕਿੱਥੇ ਲੱਗਾ ਹੋਇਆ, ਕਿਹੜੀ ਕਾਰ ਦੇ ਵਿੱਚ ਆ, ਕਿਹੜੇ ਸੈਕਟਰ 'ਚ ਉਹਨੂੰ ਜ਼ਿਆਦਾ ਯੂਜ਼ ਕਰਦੇ ਆ। ਜਿਸ ਤਰ੍ਹਾਂ ਮੀਨਸ ਟੋਇਜ਼ ਯੂਜ਼ ਕਰਦੇ ਆ, ਮਸ਼ੀਨਸ ਵਿੱਚ ਯੂਜ਼ ਕਰਦੇ ਆ, ਆਟੋਮੋਬਾਈਲ 'ਚ ਯੂਜ਼ ਕਰਦੇ ਆ। ਇਸ ਤਰੀਕੇ ਨਾਲ ਤੁਹਾਨੂੰ ਉਹ ਨੌਲੇਜ ਗ੍ਰੈਬ ਕਰਨੀ ਪਏਗੀ ਆਪਣੇ ਸਬਜੈਕਟਸ ਦੇ ਵਿੱਚੋਂ। ਫਿਰ ਤੁਸੀਂ ਮੀਨਸ ਅੱਗੇ ਜਾ ਕੇ ਜਦੋਂ ਵੀ ਇੰਟਰਵਿਊਜ਼ ਵਗੈਰਾ ਹੋਣਗੀਆਂ, ਉਹਨਾਂ ਦੇ ਵਿੱਚ ਉਹ ਚੀਜ਼ਾਂ ਫਿਰ ਕੰਮ ਆਉਣਗੀਆਂ। ਇਹ ਮੀਨਸ ਜਿਹੜੇ ਯੰਗਸਟਰਸ ਨੇ, ਫਰੈਸ਼ਰਸ ਨੇ, ਇਹ ਤਾਂ ਹੀ ਕਰਨਗੇ ਜੇ ਉਹਨਾਂ ਨੂੰ ਇਹ ਗੱਲ ਦੱਸੀ ਜਾਏਗੀ। ਪਰ ਇਹ ਗੱਲ ਕੋਈ ਦੱਸਦਾ ਨਹੀਂ, ਸਾਡੇ ਰਿਵਾਜ ਨਹੀਂ ਦੱਸਣ ਦਾ। ਸਾਡੇ ਸਿਰਫ ਬੁੱਕਸ ਪੜ੍ਹਾਉਣ ਦਾ ਹੀ ਰਿਵਾਜ ਆ, ਅਤੇ ਉਹਨਾਂ ਨੂੰ ਪਾਸ ਕਰਨ ਦਾ ਹੀ ਰਿਵਾਜ ਆ। ਪਾਸ ਕਰਕੇ ਨੰਬਰਸ ਲੈ ਕੇ ਅਤੇ ਅੱਗੇ ਇੰਟਰਵਿਊਅਰ ਦੇ ਸਾਹਮਣੇ ਬਹਿ ਜਾਣਾ, ਇਹੀ ਸਾਡੇ ਵਿੱਚ ਸਿਖਲਾਈ ਆ। ਪਰ ਬੁੱਕਸ ਨੂੰ ਪਾਸ ਕਰਨ ਦੇ ਨਾਲ ਬੰਦਾ ਇੰਜੀਨੀਅਰ ਨਹੀਂ ਬਣਦਾ। ਜਿੰਨਾ ਟਾਈਮ ਆਪਾਂ ਆਪਣੀ ਆਪ ਨੂੰ, ਮਾਈਂਡ ਨੂੰ ਇੱਕ ਸੰਦੇਸ਼ ਨਾ ਦਈਏ। ਸੰਦੇਸ਼ ਆਪਾਂ ਇੱਕ ਆਪਣੇ ਮਾਈਂਡ ਨੂੰ ਭੇਜਦੇ ਹਾਂ। ਹਰ ਬੰਦਾ ਇੱਕ ਆਪਣੇ ਮਾਈਂਡ ਨੂੰ ਸੰਦੇਸ਼ ਭੇਜਦਾ ਕਿ ਉਹ ਕੀ ਆ। ਜਿਹੜੇ ਸਟੂਡੈਂਟਸ ਸੰਦੇਸ਼ ਇਹ ਭੇਜ ਰਹੇ ਆ ਆਪਣੇ ਮਾਈਂਡ ਨੂੰ, ਚੱਲ ਕੋਈ ਨਹੀਂ, ਆਪਾਂ ਪਾਸ ਹੀ ਕਰਨਾ, ਪਾਸ ਹੋ ਹੀ ਰਹੇ ਹਾਂ, ਕਿ ਕੋਈ ਗੱਲ ਨਹੀਂ, ਇਹ ਕਰ ਲਾਂਗੇ, ਕੋਈ ਜੋਬ ਦਾ ਤਾਂ ਬਾਅਦ ਦੇਖ ਲਾਂਗੇ, 4 ਸਾਲ ਤੋਂ ਬਾਅਦ ਹੀ ਤਾਂ ਹੈ ਨਾ। ਉਹ ਆਪਣੇ ਮਾਈਂਡ ਨੂੰ ਇਹ ਜੇ ਸੰਦੇਸ਼ ਦੇ ਰਹੇ ਆ, ਅਤੇ ਉਹਨਾਂ ਦੇ ਥੋਟਸ ਸਾਰੇ ਸਬਕੌਂਸ਼ੀਅਸ ਮਾਈਂਡ 'ਚ ਜਾ ਰਹੇ ਨੇ, ਅਤੇ 4 ਸਾਲ ਬਾਅਦ ਉਹ ਟ੍ਰੇਨਡ ਹੋ ਜਾਣਗੇ ਕਿਸ ਕੰਮ ਵਿੱਚ? ਇਗਨੋਰੈਂਸ ਵਿੱਚ। ਜਿੱਦਾਂ ਜੋ ਜੇ ਅੱਜ ਆਪਾਂ ਇਗਨੋਰੈਂਸ ਵਾਲੀ ਭਾਸ਼ਾ ਵਰਤ ਰਹੇ ਹਾਂ, ਇਗਨੋਰ ਕਰ ਰਹੇ ਹਾਂ ਚੀਜ਼ਾਂ ਨੂੰ, ਅਤੇ 4 ਸਾਲ ਬਾਅਦ ਅਸੀਂ ਇਗਨੋਰ ਕਰਨ ਦੇ ਵਿੱਚ ਇੱਕਦਮ ਐਕਸਪਰਟ ਹੋ ਜਾਵਾਂਗੇ। ਕਿਉਂਕਿ ਸਾਨੂੰ ਵਰਡਸ ਉਹੀ ਯੂਜ਼ ਕਰਨੇ ਪੈਣਗੇ ਇੰਜੀਨੀਅਰਿੰਗ ਦੇ ਦੌਰਾਨ, ਜੋ ਸਾਡੇ ਬ੍ਰੇਨ ਨੂੰ ਇੱਕ ਇੰਜੀਨੀਅਰ ਬਣਾ ਸਕਣ। ਜੇ ਅਸੀਂ ਮੀਨਸ ਆਪਣੇ ਵਰਡਸ ਯੂਜ਼ ਠੀਕ ਕਰਾਂਗੇ, ਸਾਨੂੰ ਇੱਕਦਮ ਕਰੈਕਟ ਵਰਡ ਹੋਣਗੇ, ਸਾਨੂੰ ਪਤਾ ਹੈ ਕਿ ਇੰਜੀਨੀਅਰਿੰਗ ਦੀ ਫੀਲਡ ਇਸ ਤਰ੍ਹਾਂ ਦੀ ਆ ਕਿ ਉਹ 'ਚ ਤੁਸੀਂ -+0.1 ਦੀ ਗਲਤੀ ਵੀ ਜਿਹੜੀ ਆ ਉਹ ਬਹੁਤ ਨੁਕਸਾਨ ਕਰ ਦਿੰਦੀ ਹੈ। ਜੇ ਤੁਹਾਡਾ ਬ੍ਰੇਨ ਐਕੂਰੇਟ ਹੋਏਗਾ, ਬਿਲਕੁਲ ਐਕੂਰੇਟ ਸੋਚੇਗਾ, ਐਕੂਰੇਟ ਦੇਖੇਗਾ, ਫਿਰ ਤੁਸੀਂ ਐਂਡ ਵਿੱਚ ਜਾ ਕੇ ਇੱਕ ਇੰਜੀਨੀਅਰ ਬਣ ਸਕਦੇ ਹਾਂ। ਕਿਉਂਕਿ ਇੰਟਰਵਿਊਅਰ ਨੇ ਤੁਹਾਨੂੰ ਬੁੱਕਸ ਦਾ ਸਿਲੇਬਸ ਨਹੀਂ ਪੁੱਛਣਾ, ਉੱਥੇ ਕੁਛ ਨਹੀਂ ਪੁੱਛਣਾ, ਸਿਰਫ ਐਕੂਰੇਸੀ ਹੀ ਚੈੱਕ ਕਰਨੀ ਹੈ, ਸਟੇਬਿਲਿਟੀ ਚੈੱਕ ਕਰਨੀ ਹੈ। ਇਹ ਚੀਜ਼ਾਂ ਦਾ ਪਤਾ ਲੱਗਦਾ ਐਕਸਪੀਰੀਅੰਸ ਦੇ ਨਾਲ। ਜਦੋਂ ਆਪਾਂ ਲਾਈਫ ਸਾਡੀ ਨਿਕਲਦੀ ਆ, ਅਸੀਂ ਦੇਖਦੇ ਹਾਂ ਕਿ ਜੋ ਸਾਡਾ ਪਿਛਲਾ ਟਾਈਮ ਸੀ, ਉਹਦੇ ਵਿੱਚ ਮੀਨਸ ਜਿਹੜੀਆਂ ਸਿਲੈਕਸ਼ਨਸ ਕਿਹੜੇ ਕਾਲਜਸ ਦੀਆਂ ਜ਼ਿਆਦਾ ਹੋ ਰਹੀਆਂ। ਜਿੱਦਾਂ ਆਪਾਂ IIT ਕਹਿੰਦੇ ਹਾਂ, IIT ਦੀਆਂ ਹੁਣ ਸਿਲੈਕਸ਼ਨਸ ਜ਼ਿਆਦਾ ਹੁੰਦੀਆਂ ਨੇ, ਬਹੁਤ ਜ਼ਿਆਦਾ ਹੁੰਦੀਆਂ ਨੇ। IIT ਤੋਂ ਬਾਅਦ NIT ਆ ਜਾਂਦਾ, NIT ਤੋਂ ਬਾਅਦ ਆਪਣਾ ਪੰਜਾਬ ਦਾ PTU ਆ ਜਾਂਦਾ, ਹੋਰ ਵੀ PTU ਤੋਂ ਬਾਅਦ ਵੀ ਯੂਨੀਵਰਸਿਟੀਆਂ ਹੋਣਗੀਆਂ। ਚਲੋ ਇਹ ਮੇਨ IIT ਦੀਆਂ ਹੁਣ ਸਿਲੈਕਸ਼ਨਸ ਜ਼ਿਆਦਾ ਤਾਂ ਹੀ ਹੁੰਦੀਆਂ ਨੇ ਉੱਥੇ, ਕਿਉਂਕਿ ਜੋ ਵੀ ਕੰਮ ਹੁੰਦਾ ਉਹ ਉਹਨਾਂ ਨੂੰ ਪ੍ਰੈਕਟੀਕਲੀ ਉਹਨਾਂ ਦੇ ਬ੍ਰੇਨ ਦੇ ਵਿੱਚ ਉਹ ਫੀਡ ਹੋ ਜਾਂਦਾ। ਉਹ ਉਹਨਾਂ ਨੂੰ ਯਾਦ ਕਰਕੇ ਪੇਪਰ 'ਤੇ ਲਿਖਣ ਵਾਲਾ ਕੰਮ ਨਹੀਂ ਹੁੰਦਾ ਕਿ ਤੁਸੀਂ ਟਾਈਪਸ ਆਫ ਇਹ ਚੀਜ਼ਾਂ, ਟਾਈਪਸ ਆਫ ਇਹਦੀਆਂ, ਟਾਈਪਸ ਆਫ ਸਕਰੂਜ਼, ਟਾਈਪਸ ਆਫ ਇਹ ਚੀਜ਼ਾਂ ਯਾਦ ਕਰੋ ਅਤੇ ਲਿਖੋ, ਟਾਈਪਸ ਆਫ ਗੇਅਰਸ। ਨੋ, ਇਹ ਚੀਜ਼ਾਂ ਜੇ ਯਾਦ ਕਰਕੇ ਆਪਾਂ ਲਿਖੀ ਜਾਵਾਂਗੇ ਤਾਂ ਉਹ ਵਾਸ਼ ਹੋ ਜਾਣਗੀਆਂ, ਉਹ ਕਿੰਨਾ ਕੁ ਟਾਈਮ ਯਾਦ ਰਹਿਣਗੀਆਂ ਸਾਨੂੰ। ਉਹ ਜਿਹੜੀਆਂ ਯੂਨੀਵਰਸਿਟੀ ਨੇ ਉਹਦੇ ਵਿੱਚ ਕੰਪਲੀਟਲੀ ਜੇ ਇੱਕ ਗੇਅਰ ਸਿਸਟਮ ਵੀ ਆ, ਜਿੱਦਾਂ ਉਹ ਇੱਕ ਟਾਈਪਸ ਆਫ ਗੇਅਰ ਹੁੰਦੇ ਆ, ਸਪਰ ਗੇਅਰ ਹੁੰਦਾ, ਉਹਦੇ ਜਿਹੜੇ ਪੰਜਾਬੀ 'ਚ ਉਹਨਾਂ ਨੂੰ ਕਹਿੰਦੇ ਆ ਦੰਦੇ ਕਹਿ ਦਿੰਦੇ, ਟੀਥ ਕਹਿ ਦਿੰਦੇ ਇੰਗਲਿਸ਼ 'ਚ, ਜਿੱਦਾਂ ਉਹਨਾਂ ਨੂੰ ਪੰਜਾਬੀ ਦੰਦੇ ਕਹਿੰਦੇ, ਉਹ ਬਿਲਕੁਲ ਸਿੱਧੇ ਹੁੰਦੇ ਨੇ। ਅਤੇ ਜਿਹੜੇ ਹੈਲੀਕਲ ਗੇਅਰਸ ਆ ਉਹਨਾਂ ਦੇ ਉਹ ਜਿਹੜੇ ਟੀਥ ਨੇ ਉਹ ਐਂਗਲ 'ਤੇ ਹੁੰਦੇ ਨੇ। ਇਹ ਮੈਨੂੰ ਹੁਣ ਯਾਦ ਆ, ਮੈਂ ਇੰਜੀਨੀਅਰਿੰਗ ਕੀਤੀ ਹੋਈ ਆ 2007 ਦੀ,
ਅਤੇ ਟੀਚ ਵੀ ਮੈਂ ਕੀਤਾ ਕਰਨ ਲੱਗਾ ਸੀ, ਅਤੇ ਆਪਣੀ ਇੰਜੀਨੀਅਰਿੰਗ ਤੋਂ ਘੱਟ ਵੀ 15 ਸਾਲ ਬਾਅਦ। ਪਰ ਮੈਨੂੰ ਉਹ ਚੀਜ਼ਾਂ ਹਜੇ ਵੀ ਯਾਦ ਨੇ। ਯਾਦ ਉਹ ਇਸ ਕਰਕੇ ਨੇ ਕਿ ਜਦੋਂ ਵੀ ਮੈਂ ਮੀਨਸ ਕੋਈ ਵੀ ਬੁੱਕ ਰੀਡ ਕੀਤੀ, ਪੜ੍ਹੀ, ਉਹ ਹਮੇਸ਼ਾ ਪ੍ਰੈਕਟੀਕਲੀ ਹੀ ਪਹਿਲਾਂ ਉਹਨੂੰ ਰੈਫਰੈਂਸ ਦੇਖਿਆ, ਪ੍ਰੈਕਟੀਕਲੀ ਕੀ ਆ, ਫਿਰ ਉਹ ਚੀਜ਼ਾਂ ਪਰਮਾਨੈਂਟਲੀ ਤੁਹਾਨੂੰ ਯਾਦ ਹੋ ਜਾਂਦੀਆਂ ਨੇ। ਫਿਰ ਤੁਹਾਨੂੰ ਮੀਨਸ ਪਤਾ, ਜੋ ਤੁਸੀਂ ਦੇਖਦੇ ਆ ਕਿ ਆਪਣੇ ਆਸ-ਪਾਸ ਕਿੱਥੇ ਕਿਹੜੀ ਚੀਜ਼ ਯੂਜ਼ ਹੋ ਰਹੀ ਆ। ਇਸ ਤਰੀਕੇ ਨਾਲ ਜਿਹੜਾ ਫਰੈਸ਼ਰਸ ਨੇ ਚੱਲਣਾ ਕਿ ਜੋ ਵੀ ਤੁਹਾਡੇ ਸਬਜੈਕਟਸ ਨੇ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ ਯਾਦ ਰੱਖਣਾ ਹੈ ਕਿ ਪ੍ਰੈਕਟੀਕਲੀ ਉਹ ਕਿੱਥੇ ਯੂਜ਼ ਹੋ ਰਹੇ ਨੇ, ਅਤੇ ਪ੍ਰੈਕਟੀਕਲੀ ਜੋ ਤੁਸੀਂ ਯੂਜ਼ ਹੁੰਦੇ ਹੋ ਇੱਕ ਵਾਰ ਚੈੱਕ ਕਰ ਲਓਗੇ। ਚਾਹੇ ਉਹ ਇੰਟਰਨੈਟ 'ਤੇ ਹੁੰਦਾ, ਇੰਟਰਨੈਟ ਆ ਗਿਆ, ਇੰਟਰਨੈਟ 'ਤੇ ਚੈੱਕ ਕਰ ਸਕਦੇ ਹਾਂ। ਮੀਨਸ ਵੈਬਸਾਈਟਸ 'ਤੇ ਆ ਗਏ ਹੁੰਦਾ, ਇੰਡਸਟਰੀ ਤੁਸੀਂ ਸਾਰੀ ਕੰਪਿਊਟਰ 'ਤੇ ਦੇਖ ਸਕਦੇ ਹੋ। ਉਸ ਨਾਲ ਹੋਏਗਾ ਕਿ ਤੁਹਾਡਾ ਜਿਹੜਾ ਮਾਈਂਡ ਦੇ ਵਿੱਚ ਇੱਕ ਪ੍ਰੋਫੈਸ਼ਨਲਿਜ਼ਮ ਤਾਂ ਆਏਗਾ ਹੀ ਆਏਗਾ, ਅਤੇ ਚੀਜ਼ਾਂ ਤੁਹਾਨੂੰ ਇੱਕਦਮ ਉਹ ਪਤਾ ਲੱਗ ਜਾਏਗਾ, ਨੌਲੇਜ ਇੱਕਦਮ ਹੋਏਗੀ ਪ੍ਰੈਕਟੀਕਲੀ। ਕਿਉਂਕਿ ਆਪਣੇ ਜਿਹੜੇ ਕਾਲਜਿਸ ਨੇ ਉਹਦੇ 'ਚ ਇੰਨਾ ਅਰੇਂਜਮੈਂਟ ਵੀ ਨਹੀਂ ਹੁੰਦਾ ਕਿ ਸਾਰੀ ਬੁੱਕ ਨੂੰ ਹੀ ਉਹ ਪ੍ਰੈਕਟੀਕਲੀ ਤੁਹਾਨੂੰ ਉਹ ਦਿਖਾ ਸਕਣ। ਉਹ 'ਚ ਲੈਬੋਰਟਰੀਜ਼ ਹੁੰਦੀਆਂ ਨੇ, ਉਹ ਤਾਂ ਚਲੋ ਜਿਹੜੇ ਐਕਸਪੈਰੀਮੈਂਟਸ ਹੁੰਦੇ ਨੇ ਜੋ ਵੀ ਲੈਬੋਰਟਰੀਜ਼ ਹੁੰਦੀਆਂ ਨੇ, ਪਰ ਉਹ ਕੰਪਲੀਟਲੀ ਇੰਨਾ ਅਰੇਂਜਮੈਂਟ ਨਹੀਂ ਹੁੰਦਾ, ਕਿਸੇ ਯੂਨੀਵਰਸਿਟੀ ਵਿੱਚ ਵੀ ਨਹੀਂ ਹੁੰਦਾ ਇੰਨਾ ਕਿ ਕੰਪਲੀਟਲੀ ਵਰਡ ਟੂ ਵਰਡ ਉਹ ਸਭ ਕੁਛ ਪ੍ਰੈਕਟੀਕਲੀ ਲੈਬ 'ਚ ਕੀਤਾ ਜਾ ਸਕੇ। ਇਸ ਕਰਕੇ ਆਪਾਂ ਇਹ ਚੀਜ਼ਾਂ ਇੰਟਰਨੈਟ ਤੋਂ ਦੇਖ ਸਕਦੇ ਹਾਂ। ਇਸ ਨਾਲ ਇਹ ਜੇ ਆਪਾਂ ਚੀਜ਼ਾਂ ਟਾਈਮ ਟੂ ਟਾਈਮ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਅਤੇ ਉਹਦੇ ਨਾਲ ਸਾਡਾ ਜਿਹੜਾ ਮਾਈਂਡ ਆਟੋਮੈਟਿਕਲੀ ਬਿਲਡ ਹੋ ਜਾਏਗਾ। 4 ਸਾਲ ਦੇ ਵਿੱਚ ਆਪਾਂ ਫਿਰ ਇੰਜੀਨੀਅਰ ਬਣ ਕੇ ਹੀ ਨਿਕਲਾਂਗੇ। ਕੋਈ ਇਸ ਤਰ੍ਹਾਂ ਨਹੀਂ ਹੋਏਗਾ ਕਿ ਜਿਸ ਤਰ੍ਹਾਂ ਆਪਾਂ ਕੋਈ ਡਿਗਰੀ ਕਰਕੇ ਨਿਕਲ ਰਹੇ ਹਾਂ, ਕੋਈ ਆਰਟਸ ਦੀ ਡਿਗਰੀ ਕਰਕੇ ਨਿਕਲ ਰਹੇ ਹਾਂ, ਜਾਂ ਆਪਾਂ ਸਿਰਫ ਚੀਜ਼ਾਂ ਯਾਦ ਕੀਤੀਆਂ ਨੇ, ਇਸ ਤਰ੍ਹਾਂ ਨਹੀਂ ਹੋਏਗਾ। ਜੇ ਆਪਣੇ ਮਾਈਂਡ 'ਚ ਪਹਿਲਾਂ ਗੱਲਾਂ ਹੋਣਗੀਆਂ ਜੋ ਆਪਾਂ ਹੁਣ ਇਹ ਸਾਰੀ ਗੱਲ ਆਪਾਂ ਹੁਣ ਕੀਤੀ ਕਿ ਪ੍ਰੈਕਟੀਕਲੀ ਸਾਨੂੰ ਹਰ ਚੀਜ਼ ਨੂੰ ਦੇਖਣਾ ਚਾਹੀਦਾ। ਇਹ ਤਾਂ ਹੁਣ ਗੱਲ ਕੀ ਪੁਆਇੰਟਸ ਹੋ ਗਏ ਜੋ ਇੱਕ ਫਰੈਸ਼ਰਸ ਨੇ ਯਾਦ ਰੱਖਣੇ ਨੇ। ਇੱਕ ਤਾਂ ਤੁਸੀਂ ਬੁੱਕਸ ਨੂੰ ਪ੍ਰੈਕਟੀਕਲੀ ਸੋਚਣਾ ਆ, ਆਪਣੀ ਇਮੈਜੀਨੇਸ਼ਨਸ ਆ ਜਿਹੜੀਆਂ ਉਹਨਾਂ ਨੂੰ ਤੁਸੀਂ ਵਾਈਡ ਕਰ ਲੈਣਾ, ਇਮੈਜਿਨ ਕਰਨਾ ਸਾਰਾ ਕੁਛ, ਕਿਹੜੀ ਚੀਜ਼ ਕਿਸ ਤਰ੍ਹਾਂ ਹੋ ਰਹੀ ਆ। ਇੰਟਰਨੈਟ ਯੂਜ਼ ਕਰਨਾ ਆ, ਅਤੇ ਜੋ ਫਿਰ ਤੁਹਾਨੂੰ ਇੱਕ ਐਕਸਪੀਰੀਅੰਸ ਹੋਏਗਾ ਉਹ ਇਸ ਤਰ੍ਹਾਂ ਹੀ ਹੋਏਗਾ ਕਿ ਤੁਸੀਂ ਹੁਣ ਜਿਸ ਤਰ੍ਹਾਂ ਜੋਬ ਹੀ ਕਰ ਰਹੇ ਹੋ, ਤੁਹਾਨੂੰ ਸਭ ਇੱਕ ਨੌਲੇਜ ਹੋ ਗਈ ਹੈ ਸਬਜੈਕਟਸ ਦੀ। ਅਤੇ ਨੈਕਸਟ ਜੇ ਆਪਾਂ ਦੇਖੀਏ ਕਿ ਹੋਰ ਵੀ ਗੱਲਾਂ ਨੇ, ਹੋਰ ਵੀ ਕੀ ਪੁਆਇੰਟਸ ਨੇ ਇਸ ਤੋਂ ਬਾਅਦ, ਉਹ ਕੀ ਪੁਆਇੰਟਸ ਇਹ ਨੇ ਕਿ ਜੋ ਵੀ ਫਰੈਸ਼ਰਸ ਹੁੰਦੇ ਨੇ ਜਦੋਂ ਕਾਲਜ ਦੇ ਵਿੱਚ ਆਉਂਦੇ ਨੇ, ਅਤੇ ਉਹ ਇੱਕ +2 ਦੇ ਮਾਹੌਲ 'ਚੋਂ ਆਉਂਦੇ ਨੇ। ਜਿਹੜਾ ਇੱਕ +2 ਦਾ ਮਾਹੌਲ ਹੁੰਦਾ ਉਹ ਮੀਨਸ ਥੋੜ੍ਹਾ ਜਿਹਾ ਉਹਦੇ 'ਚ ਚਲੋ ਏਜ ਫੈਕਟਰ ਹੁੰਦਾ, ਅਤੇ ਉਹਦੇ 'ਚ ਸੀਰੀਅਸਨੈਸ ਜਿਹੜੀ ਨਹੀਂ ਹੁੰਦੀ ਬੱਚਿਆਂ ਦੇ ਵਿੱਚ। ਆਪਾਂ ਸੀਰੀਅਸ ਨਹੀਂ ਹੁੰਦੇ। ਹੁਣ ਆਪਾਂ ਸੀਰੀਅਸ ਹੁੰਦੇ ਨਹੀਂ, ਇਸ ਦੇ ਸਾਨੂੰ ਅਸੀਂ ਰੀਜ਼ਨ ਦੇਖਣੇ ਪੈਣਗੇ ਕਿ ਆਪਾਂ ਸੀਰੀਅਸ ਹੁੰਦੇ ਕਿਉਂ ਨਹੀਂ। ਕਿਉਂਕਿ ਆਪਾਂ ਇੰਜੀਨੀਅਰਿੰਗ ਕਾਲਜ 'ਚ ਆ ਗਏ, ਸਾਡਾ ਜਿਹੜਾ ਮੇਨ ਮਕਸਦ ਆ ਇੰਜੀਨੀਅਰਿੰਗ ਕਰਨ ਦਾ ਅਤੇ ਅੱਗੇ ਜੋਬਸ ਲੈਣ ਦਾ ਜਾਂ R&D ਡਿਪਾਰਟਮੈਂਟ ਹੁੰਦੇ ਉਹਦੇ 'ਚ ਜਾਣ ਦਾ, ਅਤੇ ਸੀਰੀਅਸਨੈਸ ਸਾਡੇ 'ਚ ਕਿਉਂ ਨਹੀਂ ਆ ਰਹੀ। ਉਸ ਦੇ ਵਿੱਚ ਮੀਨਸ ਕਾਰਨ ਸਿਰਫ ਇੱਕ ਹੀ ਹੁੰਦਾ। ਉਹ ਕਾਰਨ ਇਹ ਹੈ ਕਿ ਤੁਹਾਡਾ ਜਿਹੜਾ ਆਸ-ਪਾਸ ਦਾ ਵਾਤਾਵਰਨ, ਤੁਸੀਂ ਮੀਨਸ ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੰਜੀਨੀਅਰ ਆ, ਹੁਣ ਤੁਸੀਂ ਗੱਲਾਂ ਸੁਣੀਆਂ ਤੁਸੀਂ ਇਸ ਤਰੀਕੇ ਨਾਲ ਚੱਲਣਾ ਚਾਹੁੰਦੇ ਆ ਪਰ ਚੱਲ ਪਾ ਨਹੀਂ ਰਹੇ, ਤਾਂ ਤੁਸੀਂ ਆਪਣੀ ਜਿਹੜੀ ਆਸ-ਪਾਸ ਦੀ ਸੁਸਾਇਟੀ ਦੇਖਣੀ ਹੈ, ਕਿੱਥੇ ਤੁਸੀਂ ਉੱਠ ਬੈਠ ਰਹੇ ਆ, ਕਿਹੜੇ ਲੋਕਾਂ 'ਚ ਤੁਹਾਡੀ ਗੱਲਬਾਤ ਹੋ ਰਹੀ ਹੈ। ਜੇ ਤੁਸੀਂ ਜ਼ਿਆਦਾ ਹਾਸੇ ਮਜ਼ਾਕ ਵਾਲੇ ਲੋਕਾਂ ਦੇ ਵਿੱਚ ਰਹਿ ਰਹੇ ਆ, ਅਤੇ ਫਿਰ ਤੁਹਾਡੇ 'ਚ ਸੀਰੀਅਸਨੈਸ ਕਿਸ ਤਰ੍ਹਾਂ ਆਏਗੀ, ਕਿਉਂਕਿ ਜੋ ਤੁਸੀਂ ਗੱਲ ਸੁਣੋਗੇ ਉਹੀ ਤੁਹਾਡੇ ਬ੍ਰੇਨ 'ਚ ਆਏਗੀ। ਫਿਰ ਤਾਂ 4 ਸਾਲ ਬਾਅਦ ਤੁਸੀਂ ਬਿਲਕੁਲ ਉਸੇ ਤਰੀਕੇ ਦੇ ਬਣ ਜਾਓਗੇ ਜਿਸ ਤਰ੍ਹਾਂ ਦੀ ਤੁਹਾਡੀ ਇੱਕ ਆਸ-ਪਾਸ ਦੇ ਲੋਕ ਨੇ, ਜੋ ਆਸ-ਪਾਸ ਦੇ ਜੋ ਜਿੱਥੇ ਵੀ ਤੁਹਾਡਾ ਉੱਠਣਾ ਬੈਠਣਾ। ਮੀਨਸ ਤੁਸੀਂ ਇਹਦੇ ਵਿੱਚ ਕਰਨਾ ਕੀ ਆ ਕਿ ਇੱਕਦਮ ਉਹ ਲੋਕਾਂ ਨੂੰ ਕੁਇਟ ਕਰ ਦੇਣਾ ਜੋ ਜ਼ਿਆਦਾ ਹਾਸਾ ਮਜ਼ਾਕ ਵਾਲੇ ਜਿਹੜੇ ਗਰੁੱਪ ਨੇ, ਆਪਾਂ ਉੱਥੇ ਬੈਠਦੇ ਹਾਂ, ਅਤੇ ਜਿਹਨੂੰ ਪਤਾ ਹੈ ਕਿ ਮੈਂ ਇੱਕ ਇੰਜੀਨੀਅਰ ਬਣਨਾ ਹੈ ਅਤੇ ਆਪਣੇ ਬ੍ਰੇਨ ਨੂੰ ਇੱਕ ਪ੍ਰੋਫੈਸ਼ਨਲ ਬਣਾਉਣਾ, ਉਹ ਬਿਲਕੁਲ ਉਹਨਾਂ ਲੋਕਾਂ ਨੂੰ ਕੁਇਟ ਕਰ ਦਿਓ। ਜਿਹੜੇ ਬੰਦੇ ਹਾਸਾ ਮਜ਼ਾਕ ਕਰਦੇ ਨੇ ਉਹ ਤਾਂ ਚਲੋ ਆਪਣਾ ਕਰੀ ਜਾਓ, ਕਿਉਂਕਿ ਉਹਨਾਂ ਕੋਲ ਹੋਰ ਬਹੁਤ ਆਪਸ਼ਨਸ ਹੁੰਦੀਆਂ ਨੇ। ਮੈਂ ਕਿਸੇ ਦਾ ਮੀਨਸ ਬਿਜ਼ਨਸ ਹੁੰਦੇ ਨੇ,
ਤੇ ਕਈ ਮੀਨਸ ਆਪਣੇ ਫੋਰਨ ਤੋਂ ਆਏ ਹੁੰਦੇ ਨੇ, ਉਹਨਾਂ ਕੋਲੇ ਆਲਰੇਡੀ ਸਭ ਕੁਝ ਬਣਿਆ ਹੁੰਦਾ, ਪਰ ਜਿਹੜਾ ਲਾਸ ਉਹਨਾਂ ਦਾ ਹੋ ਜਾਂਦਾ ਜਿਨ੍ਹਾਂ ਨੇ ਜੋਬਸ ਲੱਭਣੀਆਂ ਆਉਂਦੀਆਂ, ਜਿਨ੍ਹਾਂ ਨੇ ਜੇ ਆਪਣਾ ਲਾਈਫ 'ਚ ਸਭ ਕੁਝ ਬਿਲਡ ਕਰਨਾ। ਇਸ ਕਰਕੇ ਉਹਨਾਂ ਨੂੰ ਉਸੇ ਵੇਲੇ ਜੋ ਵੀ ਇੱਦਾਂ ਦੀ ਜਿਹੜੀ ਆ ਤੁਹਾਡਾ ਉੱਠਣਾ ਬੈਠਣਾ ਆ, ਸੰਗਤ ਆ ਜਿਹੜੀ, ਉਹਨੂੰ ਕੁਇਟ ਕਰ ਦਿਓ। ਉਹੀ ਤੁਹਾਨੂੰ ਤੁਹਾਡਾ ਆਸ-ਪਾਸ ਹੋਣੇ ਚਾਹੀਦੇ ਨੇ ਸਟੂਡੈਂਟਸ, ਜਿਸ ਨਾਲ ਤੁਹਾਡੀ ਇੱਕ ਸੋਚ ਮੈਚ ਕਰੇ। ਜੇ ਤੁਸੀਂ ਚਾਹੁੰਦੇ ਆ ਕਿ ਚੀਜ਼ਾਂ ਨੂੰ ਪ੍ਰੈਕਟੀਕਲੀ ਦੇਖੀਏ, ਆਪਾਂ ਸਮਝੀਏ, ਐਨਾਲਾਈਜ਼ ਕਰੀਏ, ਕੋਈ ਅੱਗੇ ਪ੍ਰੋਜੈਕਟ ਆਏਗਾ, ਪ੍ਰੋਜੈਕਟ ਦੇ ਵਿੱਚ ਕੁਛ ਇੱਦਾਂ ਆਪਾਂ ਬਣਾਈਏ ਸਪੈਸ਼ਲ, ਤਾਂ ਤੁਹਾਨੂੰ ਆਪਣੇ ਆਸ-ਪਾਸ ਦੇਖਣੇ ਪੈਣਗੇ ਜੋ ਇਹ ਸਟੂਡੈਂਟਸ ਕੰਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਵਿੱਚ ਤੁਹਾਨੂੰ ਬੈਠਣਾ ਉੱਠਣਾ ਪਏਗਾ। ਇਹ ਚੀਜ਼ਾਂ, ਇਹ ਜਿਹੜੀਆਂ ਸਭ ਤੋਂ ਵੱਡੀਆਂ ਮਿਸਟੇਕਸ ਇਹੀ ਹੁੰਦੀਆਂ ਨੇ। ਜਿਹੜੇ ਸਟੂਡੈਂਟਸ ਹੁੰਦੇ ਨੇ ਉਹ ਫਿਰ ਥੋੜ੍ਹਾ ਜਿਹਾ ਇਮੋਸ਼ਨਲੀ ਅਟੈਚ ਹੋ ਜਾਂਦੇ ਨੇ ਜਦੋਂ ਫਸਟ ਡੇ ਉਹ ਇਕੱਠੇ ਬੈਠਦੇ ਨੇ। ਹੁਣ ਜੇ ਕੋਈ ਗਰੁੱਪ ਆ, ਕੋਈ ਰਿਚ ਆ ਲੋਕ ਜਿਨ੍ਹਾਂ ਕੋਲ ਬਿਜ਼ਨਸ ਵਗੈਰਾ ਬਣੇ ਹੋਏ ਨੇ, ਉਹਨਾਂ ਦਾ ਤਾਂ ਚਲੋ ਆਦਤ ਹੈ, ਉਹਨਾਂ ਨੂੰ ਪਤਾ ਹੁੰਦਾ ਕਿ ਉਹਨਾਂ ਦੀ ਲਾਈਫ ਸੈੱਟ ਆ, ਉਹਨਾਂ ਨੂੰ ਕੋਈ ਜ਼ਿਆਦਾ ਐਫਰਟ ਕਰਨ ਦੀ ਲੋੜ ਨਹੀਂ। ਪਰ ਜੇ ਆਪਾਂ ਫਿਰ ਇਮੋਸ਼ਨਲੀ ਅਟੈਚ ਹੋ ਜਾਂਦੇ, ਜੋ ਸਾਡਾ ਇੱਕ 4-5 ਲੋਕਾਂ ਦਾ ਗਰੁੱਪ ਬਣਦਾ, 6 ਲੋਕਾਂ ਦਾ, ਜਿੰਨੇ ਦਾ ਵੀ, ਫਿਰ ਅਸੀਂ ਉਹ ਗਰੁੱਪ 'ਚੋਂ ਨਿਕਲ ਨਹੀਂ ਪਾਉਂਦੇ। ਅਤੇ ਫਰੈਸ਼ਰਸ ਨਿਕਲ ਸਕਦੇ ਨੇ, ਕਿਉਂਕਿ ਜੇ ਫਰੈਸ਼ਰਸ ਇਹ ਚੀਜ਼ ਦੇਖਣਗੇ ਕਿ ਸਾਨੂੰ ਉਹ ਗਰੁੱਪਸ 'ਚੋਂ ਨਿਕਲ ਜਾਣਾ ਚਾਹੀਦਾ, ਅਤੇ ਫਿਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਦੀ ਪਰਸਨੈਲਿਟੀ ਜਿਹੜੀ ਆ ਡਿਵੈਲਪ ਹੋ ਜਾਏਗੀ। ਹੁਣ ਕਈ ਫਰੈਸ਼ਰਸ ਜੇ ਕਹਿਣ ਅਸੀਂ ਤਾਂ ਮੀਨ ਸਾਡਾ ਕੋਈ ਗਰੁੱਪ ਵੀ ਨਹੀਂ ਹੈ, ਅਸੀਂ ਤਾਂ ਬਿਲਕੁਲ ਠੀਕ ਰਹਿੰਦੇ ਹਾਂ, ਜੋ ਸਾਡੀ ਹੁਣ ਐਜੂਕੇਸ਼ਨ ਦੀ ਗੱਲ ਆ ਉਹ ਵੀ ਜੇ ਕਹਿਣ ਕਿ ਸਾਨੂੰ ਹੁਣ ਮੀਨ ਜੇ ਪਤਾ ਲੱਗ ਗਿਆ ਕਿ ਅਸੀਂ ਪ੍ਰੈਕਟੀਕਲੀ ਇਹ ਸਭ ਕੁਝ ਸੋਚਣਾ ਆ, ਪਰ ਉਸ ਤੋਂ ਬਾਅਦ ਵੀ ਇੱਦਾਂ ਦੇ ਕੀ ਪੁਆਇੰਟਸ ਨੇ ਜਿਨ੍ਹਾਂ ਨੂੰ ਫਰੈਸ਼ਰਸ ਮਿਸ ਕਰ ਦਿੰਦੇ ਨੇ। ਉਹਦੇ ਨਾਲ ਵੀ ਉਹਨਾਂ ਦੀਆਂ ਇੰਟਰਵਿਊਜ਼ ਦੇ ਵਿੱਚ ਸਿਲੈਕਸ਼ਨ ਨਹੀਂ ਹੁੰਦੀ, ਜਾਂ ਮੀਨਸ ਇੱਕ ਡਿਗਰੀ ਨੂੰ ਕੰਪਲੀਟ ਕਰਨ 'ਚ ਹੀ ਪ੍ਰੋਬਲਮਸ ਆ ਜਾਂਦੀਆਂ ਨੇ। ਉਹ ਹੈ ਮੀਨਸ ਤੁਹਾਡਾ ਇੱਕ ਕਮਿਊਨੀਕੇਸ਼ਨ ਲੈਵਲ। ਤੁਹਾਡਾ ਜਿਹੜਾ ਕਮਿਊਨੀਕੇਸ਼ਨ ਲੈਵਲ ਕੀ ਹੋਣਾ ਚਾਹੀਦਾ ਕਾਲਜ ਦੇ ਵਿੱਚ, ਉਹ ਵਿੱਚ ਤੁਹਾਨੂੰ ਯਾਦ ਰੱਖਣਾ ਪਏਗਾ ਕਿ ਕਮਿਊਨੀਕੇਸ਼ਨ ਜਿਹੜਾ ਉਹ ਕਿਸ ਤਰ੍ਹਾਂ ਤੁਸੀਂ ਕਮਿਊਨੀਕੇਟ ਕਰਨਾ। ਮੀਨਸ ਹੁੰਦਾ ਇਹ ਹੈ, ਦੱਸਣ ਦੀ ਲੋੜ ਤਾਂ ਹੈ ਕਿ ਗੱਲਾਂ ਬਹੁਤ ਛੋਟੀਆਂ ਨੇ, ਕਿਉਂਕਿ ਜਦੋਂ ਸਾਡੇ 'ਤੇ ਪ੍ਰੈਸ਼ਰ ਹੋਵੇ, ਵਰਕ ਪ੍ਰੈਸ਼ਰ ਦੇ ਵਿੱਚ ਆਪਾਂ ਕਮਿਊਨੀਕੇਸ਼ਨ ਬਿਲਕੁਲ ਭੁੱਲ ਜਾਂਦੇ ਹਾਂ। ਸਾਨੂੰ ਨਹੀਂ ਪਤਾ ਲੱਗਦਾ ਸਾਡੇ ਅੱਗੇ ਕੋਈ ਵੱਡਾ ਖੜਾ ਆ, ਕੋਈ ਮੀਨਸ ਪ੍ਰੋਫੈਸਰ ਆ ਕੋਈ, ਅਤੇ ਆਪਾਂ ਇੱਕਦਮ ਸਿੱਧੇ ਵਰਡਸ ਬੋਲ ਦਿੰਦੇ ਕਈ ਵਾਰ ਅੰਡਰ ਪ੍ਰੈਸ਼ਰ ਹੁੰਦੇ ਹਾਂ। ਪਰ ਜੋ ਪ੍ਰੋਫੈਸਰਸ ਜੋਬ ਕਰ ਰਹੇ ਨੇ ਉਹਨਾਂ ਨੂੰ ਕੋਈ ਸਮਝਣ ਦੀ ਲੋੜ ਨਹੀਂ ਹੁੰਦੀ ਸਟੂਡੈਂਟਸ ਨੂੰ, ਨਾ ਕੋਈ ਸਮਝੇ, ਨਾ ਆਪਣੇ ਕੋਈ ਇੱਦਾਂ ਦੀ ਹੈ ਹੀ ਹੈ ਕਿ ਤੁਹਾਨੂੰ ਕਾਉਂਸਲਿੰਗ 'ਤੇ ਭੇਜ ਦੇਣਗੇ ਕਿ ਬੱਚਾ ਸਟ੍ਰੈਸਡ ਆ ਅਤੇ ਇਹਨੂੰ ਕਾਉਂਸਲਿੰਗ ਕਰਵਾਓ। ਉਹ ਕੀ ਕਰਦੇ ਨੇ, ਉਹ ਇੱਕ ਲਾਲ ਲਕੀਰ ਲਾ ਦੇਣਗੇ ਕਿ ਆਹ ਬੱਚੇ ਦੀ ਪਲੇਸਮੈਂਟ ਨਹੀਂ ਹੋਣ ਦੇਣੀ। ਇਸ ਤਰ੍ਹਾਂ ਦੇ ਸਿਸਟਮ ਨੇ ਸਾਡੇ। ਇਸ ਕਰਕੇ ਤੁਸੀਂ ਜਿਹੜੇ ਵੀ ਤੁਹਾਡੇ ਸੀਨੀਅਰ ਪ੍ਰੋਫੈਸਰਸ ਨੇ ਉਹਨਾਂ ਨਾਲ ਤੁਹਾਨੂੰ ਇੱਕ ਗੱਲ ਕਰਨ ਦਾ ਜਿਹੜਾ ਤਰੀਕਾ ਨਹੀਂ ਭੁੱਲਣਾ। ਜੇ ਤਾਂ ਇਹ ਗੱਲ ਫੋਰਨ ਦੇ ਵਿੱਚ ਹੋਵੇ, ਫੋਰਨ ਕੰਟਰੀਜ਼ ਦੇ ਵਿੱਚ, ਤਾਂ ਜੇ ਕੋਈ ਪ੍ਰੋਫੈਸਰ ਨੂੰ ਇੱਦਾਂ ਕਹਿ ਦੇ, ਉਹ ਤਾਂ ਅੱਗੇ ਮੀਨਸ ਬੰਦੇ ਨੂੰ ਸਾਈਕੈਟਰਿਸਟ ਕੋਲ ਭੇਜ ਦੇਣਗੇ ਕਿ ਇਹਦੀ ਜੀ ਕਾਉਂਸਲਿੰਗ ਕਰੋ, ਇਹ ਮੀਨਸ ਜਿਹੜਾ ਇਹਦਾ ਬ੍ਰੇਨ ਠੀਕ ਕੰਮ ਕਰ ਨਹੀਂ ਰਿਹਾ। ਪਰ ਆਪਣੇ ਇਹ ਚੀਜ਼ਾਂ ਦੀ ਨੌਲੇਜ ਨਹੀਂ ਹੈ ਕਿ ਜਿਹੜੇ ਬੱਚੇ ਆ ਕੋਈ ਸਟ੍ਰੈਸ ਨੇ, ਜਿਨ੍ਹਾਂ ਨੂੰ ਨਹੀਂ ਪਤਾ ਲੱਗ ਰਿਹਾ, ਇੱਦਾਂ ਬੋਲ ਪੈਂਦੇ ਨੇ ਜਾਂ ਜ਼ਿਆਦਾ ਹਾਸੇ ਮਜ਼ਾਕ ਕਰਦੇ ਨੇ, ਉਹਨੂੰ ਕਾਉਂਸਲਿੰਗ ਦੀ ਲੋੜ ਪੈਂਦੀ ਆ। ਇਹ ਚੀਜ਼ਾਂ ਆਪਣੇ ਸਿਸਟਮ 'ਚ ਨਹੀਂ ਹੈ, ਨਾ ਅੱਗੇ ਪ੍ਰੋਫੈਸਰਸ ਨੇ ਇਹ ਗੱਲਾਂ ਪੜ੍ਹੀਆਂ ਵੀ ਨਹੀਂ ਹੁੰਦੀਆਂ ਆਪਣੇ ਜੋ ਕਾਲਜ ਲੈਵਲ 'ਤੇ, ਅਤੇ ਨਾ ਕੋਈ ਇੱਦਾਂ ਦਾ ਟ੍ਰੇਨਿੰਗ ਮੋਡਿਊਲ ਹੈ, ਕਿਉਂਕਿ ਅਸੀਂ ਇਹ ਚੀਜ਼ਾਂ ਦੇਖ ਚੁੱਕੇ ਹਾਂ। ਇਸ ਕਾਰਨ ਇਹ ਆਪ ਤੁਹਾਨੂੰ ਆਪਣੇ ਮਾਈਂਡ ਨੂੰ ਟ੍ਰੇਨ ਕਰਨਾ ਪਏਗਾ ਕਿ ਜਦੋਂ ਪ੍ਰੋਫੈਸਰਸ ਤੁਹਾਡੇ ਸਾਹਮਣੇ ਨੇ ਤੁਹਾਡੀ ਰਿਸਪੈਕਟ ਹੋਣੀ ਚਾਹੀਦੀ 100%, ਚਾਹੇ ਤੁਹਾਨੂੰ ਕੋਈ ਸਮਝ ਆਏ, ਚਾਹੇ ਕੋਈ ਸਮਝ ਨਾ ਆਏ। ਸਮਝ ਆਉਣਾ ਹੁਣ ਅੱਜ ਕੱਲ੍ਹ ਦੀ ਜ਼ਿੰਦਗੀ 'ਚ ਮੁਸ਼ਕਿਲ ਨਹੀਂ। ਕਲਾਸ ਦੇ ਵਿੱਚ ਬਿਲਕੁਲ ਵੀ ਕੋਈ ਤੁਹਾਡੀ ਬਹਿਸ ਨਹੀਂ ਹੋਣੀ ਚਾਹੀਦੀ ਪ੍ਰੋਫੈਸਰ ਨਾਲ ਕਿਸੇ ਵੀ ਟੌਪਿਕ 'ਤੇ। ਜੋ ਪੜ੍ਹਾ ਰਹੇ ਨੇ ਚੁੱਪ ਕਰਕੇ ਤੁਸੀਂ ਸੁਣਨਾ ਹੈ ਅਤੇ ਆਪਣੇ ਲੈਵਲ 'ਤੇ ਸਮਝਣਾ ਹੈ, ਥਰੂ ਇੰਟਰਨੈਟ ਸਮਝੋ, ਜਿੱਦਾਂ ਮਰਜ਼ੀ ਸਮਝੋ। ਇਹ ਚੀਜ਼ਾਂ ਜਿਹੜੇ ਫਰੈਸ਼ਰਸ ਨੇ ਉਹਨਾਂ 'ਚ ਬਹੁਤ ਹੁੰਦੀਆਂ ਨੇ। ਉਹ ਪ੍ਰੋਫੈਸਰ ਦੇ ਨਾਲ ਬਹਿਸ ਕਰਦੇ ਨੇ ਬਹੁਤ ਜ਼ਿਆਦਾ, ਇਹ ਚੀਜ਼ ਇੱਦਾਂ ਨਹੀਂ ਹੋ ਸਕਦੀ, ਆਹ ਨਹੀਂ ਹੋ ਸਕਦੀ, ਉਹ ਨਹੀਂ ਹੋ ਸਕਦੀ। ਜਿਹੜੇ ਪ੍ਰੋਫੈਸਰਸ ਹੁੰਦੇ ਨੇ ਉਹ ਗੁੱਸੇ ਵਾਲੇ ਹੁੰਦੇ ਨੇ, ਅਤੇ ਉਹ ਫਿਰ ਮੁੜ ਕੇ ਉਹਨਾਂ ਦੀ ਜੋ ਪਰਸਨੈਲਿਟੀ ਆ ਉਹਨਾਂ ਨੂੰ ਠੀਕ ਉਹ ਕਾਊਂਟ ਨਹੀਂ ਕਰਦੇ। ਉਹ ਫਿਰ ਇੱਕ ਕਹਿ ਦਿੰਦੇ ਨੇ ਕਿ ਬੱਚੇ ਇਸ ਤਰ੍ਹਾਂ ਦੇ ਨੇ ਅਤੇ ਇਹ ਇੰਡਸਟਰੀ 'ਚ ਨਹੀਂ ਕੰਮ ਕਰ ਸਕਦੇ, ਅਤੇ ਜੇ ਕੱਲ੍ਹ ਨੂੰ ਇਹਨਾਂ ਨੂੰ ਇੰਡਸਟਰੀ 'ਚ ਭੇਜਿਆ
ਤਾਂ ਇਹ ਮੀਨਸ ਉੱਥੇ ਕੀ ਪਤਾ ਕੀ ਗੱਲ ਕਰਨ, ਕੀ ਨੁਕਸਾਨ ਕਰ ਦੇਣ, ਜਿਹਦੇ ਨਾਲ ਕਾਲਜ ਦਾ ਨਾਮ ਖਰਾਬ ਹੋ ਜੇ। ਉਹ ਇਸ ਪੈਟਰਨ 'ਤੇ ਚੱਲਦੇ ਨੇ। ਉਹਨਾਂ ਨੇ ਤੁਹਾਡੀ ਬੋਲਚਾਲ ਦੇਖ ਕੇ ਤੁਹਾਡਾ ਤੈਅ ਕਰਨਾ ਹੈ ਕਿ ਇਹ ਬੱਚਿਆਂ ਨੂੰ ਅਸੀਂ ਜੋਬਸ ਵਿੱਚ ਲੈ ਕੇ ਜਾਣਾ ਕਿ ਨਹੀਂ ਲੈ ਕੇ ਜਾਣਾ। ਇਹ ਜਿਹੜਾ ਮੇਨ ਜਿਹੜਾ ਕੀ ਪੁਆਇੰਟ ਇਹ ਵੀ ਹੈ ਕਿ ਕਮਿਊਨੀਕੇਸ਼ਨ ਜਿਹੜੀ ਤੁਹਾਡੀ ਆ ਉਹ ਬਹੁਤ ਬੈਟਰ ਹੋਣੀ ਚਾਹੀਦੀ ਆ, ਅਤੇ ਕਿਸੇ ਨਾਲ ਤੁਹਾਡੀ ਬਹਿਸ ਨਹੀਂ ਹੋਣੀ ਚਾਹੀਦੀ ਕਲਾਸ ਦੇ ਵਿੱਚ, ਕਿਸੇ ਪ੍ਰੋਫੈਸਰ ਦੇ ਨਾਲ ਆਰਗਿਊ ਨਹੀਂ ਹੋਣਾ ਚਾਹੀਦਾ ਕਿਸੇ ਟੌਪਿਕ 'ਤੇ। ਅਤੇ ਜੋ ਵੀ ਤੁਹਾਡਾ ਟੌਪਿਕ ਹੈ ਜਿੰਨਾ ਤੁਹਾਨੂੰ ਸਮਝ ਆ ਗਿਆ ਠੀਕ ਹੈ, ਬਾਕੀ ਤੁਸੀਂ ਆਪਣਾ ਇੰਟਰਨੈਟ ਤੋਂ ਦੇਖ ਸਕਦੇ ਹੋ, ਬੁੱਕ ਤੋਂ ਦੇਖ ਸਕਦੇ ਹੋ। ਇੱਕ ਤੁਹਾਡਾ ਪਰਸਨੈਲਿਟੀ ਜਿਹੜੀ ਤੁਹਾਡੀ ਗੁੱਡ ਹੋਣੀ ਚਾਹੀਦੀ ਆ, ਸਟੇਬਲ ਹੋਣੀ ਚਾਹੀਦੀ ਹੈ, ਤਾਂ ਕਿ ਪ੍ਰੋਫੈਸਰ ਨੂੰ ਪਤਾ ਹੋਵੇ ਕਿ ਇਹ ਜਿਹੜੇ ਬੱਚੇ ਨੇ ਸਟੇਬਲ ਨੇ, ਅਤੇ ਤਾਂ ਕਿ ਉਹ ਅੱਗੇ ਰੈਫਰ ਕਰ ਸਕਣ। ਇਹ ਚੀਜ਼ਾਂ ਨੇ ਹੁਣ ਆਪਾਂ ਜਿਹੜੀਆਂ ਅੱਜ ਡਿਸਕਸ ਕੀਤੀਆਂ ਨੇ। ਇੱਕ ਤਾਂ ਤੁਹਾਡਾ ਜਿਹੜਾ ਪਰਸਨੈਲਿਟੀ ਆ, ਕਮਿਊਨੀਕੇਸ਼ਨ ਆ ਆਪਣੇ ਹਾਇਰ ਸਟਾਫ ਨਾਲ, ਉਹ ਬਹੁਤ ਗੁੱਡ ਹੋਣਾ ਚਾਹੀਦਾ, ਚਾਹੇ ਤੁਹਾਡੇ ਕੋਲ ਕੋਈ ਫੈਸਿਲਿਟੀ ਹੈ ਚਾਹੇ ਕੋਈ ਫੈਸਿਲਿਟੀ ਨਹੀਂ ਹੈ, ਕਿਉਂਕਿ ਕਿਸੇ ਨੂੰ ਕੁਛ ਵੀ ਕਹਿਣ ਨਾਲ ਫੈਸਿਲਿਟੀ ਨਹੀਂ ਆਉਣੀ। ਜਿਹੜੇ ਸਿਸਟਮ 'ਚ ਤੁਸੀਂ ਪੜ੍ਹ ਰਹੇ ਹੋ ਉਹੀ ਸਿਸਟਮ ਰਹਿਣਾ, ਉਹ ਸਿਸਟਮ ਨਹੀਂ ਚੇਂਜ ਹੋ ਸਕਦਾ ਐਟ ਏ ਟਾਈਮ। ਜੇ ਤੁਸੀਂ ਕਹੋਗੇ ਤੁਸੀਂ ਕੋਈ ਗੱਲ ਕਹੋਗੇ ਤਾਂ ਇੱਕਦਮ ਚੇਂਜ ਕਰ ਦੇਣਗੇ, ਕੋਈ ਚੇਂਜ ਨਹੀਂ ਕਰ ਸਕਦਾ। ਸਿਸਟਮ ਤਾਂ ਇੱਕ ਉੱਪਰਲੇ ਲੈਵਲ ਤੋਂ ਬਣਦਾ, ਜੋ ਵੀ ਸਾਡੇ ਕੋਲ ਅੱਗੇ ਹੁੰਦਾ ਅਸੀਂ ਉਹਦੇ ਵਿੱਚ ਹੀ ਮੈਨੇਜ ਕਰਕੇ ਅਤੇ ਆਪਣੀ ਇੱਕ ਡਿਗਰੀ ਕਲੀਅਰ ਕਰਕੇ ਉੱਥੋਂ ਨਿਕਲਣਾ ਹੁੰਦਾ ਬਸ। ਅਤੇ ਇਹ ਗੱਲਾਂ ਦਾ ਧਿਆਨ ਰੱਖਣਾ ਹੁੰਦਾ ਕਿ ਜਿਹੜੀ ਤੁਹਾਡੀ ਪਰਸਨੈਲਿਟੀ ਇੱਕ ਗੁੱਡ ਰਹੇ। ਇੱਕ ਜਿਹੜੇ ਤੁਹਾਡੀ ਸਬਜੈਕਟਸ ਆ ਉਹਨਾਂ ਨੂੰ ਤੁਸੀਂ ਪ੍ਰੈਕਟੀਕਲੀ ਪੜ੍ਹੋ ਤਾਂ ਕਿ ਤੁਹਾਨੂੰ ਉਹ ਲਾਈਫ ਟਾਈਮ ਯਾਦ ਰਹਿਣ। ਅਤੇ ਇਹ ਜੇ ਚੀਜ਼ਾਂ 'ਤੇ ਆਪਾਂ ਚੱਲਾਂਗੇ, ਧਿਆਨ ਦੇਵਾਂਗੇ, ਤਾਂ ਫਿਰ ਤੁਸੀਂ ਇੱਕ ਚੰਗੇ ਇੰਜੀਨੀਅਰ ਬਣ ਕੇ ਨਿਕਲੋਗੇ। ਬਾਏ ਦ ਵੇ ਜੇ ਕੋਈ ਤੁਹਾਡੀ ਪਲੇਸਮੈਂਟ ਨਾ ਵੀ ਹੋਏ ਫਿਰ ਵੀ ਤੁਸੀਂ ਕੋਈ ਚੰਗਾ ਕੰਮ ਕਰੋਗੇ, ਕਿਉਂਕਿ ਜੇ ਇੰਜੀਨੀਅਰਿੰਗ ਤੁਹਾਡੇ ਬ੍ਰੇਨ 'ਚ ਆ ਗਈ ਫਿਰ ਤੁਸੀਂ ਲਾਈਫ ਦੇ ਵਿੱਚ ਤੁਹਾਨੂੰ ਕੋਈ ਥੱਲੇ ਨਹੀਂ ਸਿੱਟ ਸਕਦਾ। ਬਸ ਇਹੀ ਗੱਲ ਤੁਸੀਂ ਧਿਆਨ ਰੱਖਣੀ ਹੈ ਕਿ ਇੰਜੀਨੀਅਰਿੰਗ ਨੂੰ ਆਪਣੇ ਬ੍ਰੇਨ 'ਚ ਲੈ ਕੇ ਆਓ, ਜੋ ਵੀ ਤੁਹਾਡੀ ਐਜੂਕੇਸ਼ਨ ਉਹਨੂੰ ਬ੍ਰੇਨ 'ਚ ਲੈ ਆਓ, ਪ੍ਰੈਕਟੀਕਲੀ ਸਮਝੋ। ਅਤੇ ਜੋ ਵੀ ਆਪਾਂ ਗੱਲ ਕੀਤੀ ਆ ਇਹਨਾਂ ਗੱਲਾਂ ਦਾ ਖਾਸ ਧਿਆਨ ਦਿਓ। ਅਤੇ ਜਿਨ੍ਹਾਂ ਦੇ ਕੋਲ ਆਪਣਾ ਹੀ ਟਾਕ ਜਾਏ ਉਹ ਆਪਣਾ ਕਮੈਂਟ ਕਰਕੇ ਦੱਸ ਸਕਦੇ ਨੇ ਜੇ ਉਹਨਾਂ ਨੂੰ ਸਮਝ ਲੱਗੇ, ਪਰ ਉਹਨਾਂ ਨੂੰ ਇਹ ਗੱਲ ਸਮਝਣੀ ਪਏਗੀ ਆਪਾਂ ਜੋ ਗੱਲ ਕਹੀ ਆ ਠੀਕ ਹੀ ਕਹੀ ਆ, ਇਸ ਤੋਂ ਬਾਹਰ ਨਹੀਂ ਕੁਛ ਵੀ ਹੁੰਦਾ। ਤੁਹਾਡੀ ਪਰਸਨੈਲਿਟੀ ਮੇਨ ਆ, ਤੁਹਾਡਾ ਜਿਹੜਾ ਪ੍ਰੈਕਟੀਕਲੀ ਸਬਜੈਕਟਸ ਜਿਹੜੇ ਨੇ ਉਹ ਮੇਨ ਨੇ, ਕਿਉਂਕਿ ਇਹ ਕੰਮ ਅੱਗੇ ਤੁਹਾਡੀ ਜੋਬਸ ਵਿੱਚ ਆਉਣਗੇ। ਜੋ ਤੁਸੀਂ 4 ਸਾਲ ਬਾਅਦ ਨਿਕਲਣਾ, ਤੁਹਾਡੇ ਕੋਲ ਪ੍ਰੈਕਟੀਕਲ ਨੌਲੇਜ ਤੁਹਾਨੂੰ ਯਾਦ ਹੋਏਗੀ ਸਾਰੀ, ਤੁਹਾਨੂੰ ਪਤਾ ਹੋਏਗਾ ਕਿ ਕਿੱਥੇ ਕਿਸ ਤਰ੍ਹਾਂ ਚੀਜ਼ਾਂ ਚੱਲ ਰਹੀਆਂ ਨੇ ਆਪਣੇ ਵਰਲਡ ਵਿੱਚ, ਅਤੇ ਤੁਹਾਡੇ ਕੋਲ ਇੱਕ ਰਿਸਪੈਕਟ ਵਾਲਾ ਤੁਹਾਡੀ ਇੱਕ ਪਰਸਨੈਲਿਟੀ ਹੋਏਗੀ। ਤੁਸੀਂ ਆਪਣੇ ਆਪ ਨੂੰ ਟ੍ਰੇਨਡ ਕੀਤਾ ਹੋਏਗਾ ਕਿ ਅਸੀਂ ਰਿਸਪੈਕਟ ਦੇ ਵਿੱਚ ਰਹਿਣਾ, ਚਾਹੇ ਸਾਨੂੰ ਕੋਈ ਕੁਛ ਵੀ ਕਵੇ। ਸਾਡਾ ਜਿਹੜਾ ਹਾਇਰ ਸਟਾਫ ਹੈ ਚਾਹੇ ਜੋ ਮਰਜ਼ੀ ਕਹੇ, ਆਪਾਂ ਰਿਸਪੈਕਟ 'ਚ ਰਹਿਣਾ। ਅਤੇ ਮੀਨਸ ਫਿਰ ਕੀ ਆ ਕਿ ਜਿਹੜਾ ਦੇਖ ਲੈਂਦੇ ਨੇ ਜੀ ਉਹਨਾਂ ਤੋਂ ਕੁਛ ਇੱਦਾਂ ਕੋਈ ਮਿਸ ਬੋਲਿਆ ਜਾਏ ਜਾਂ ਕੁਛ ਇੱਦਾਂ ਦਾ ਕੁਛ ਬੋਲਿਆ ਜਾਏ, ਨਹੀਂ ਬੋਲਣਾ ਚਾਹੀਦਾ, ਉਹ ਵੀ ਮੀਨਸ ਫਿਰ ਤੁਹਾਨੂੰ ਰੇਜ਼ ਦਿੰਦੇ ਨੇ। ਪਰ ਜੇ ਆਪਾਂ ਮੀਨਸ ਅੱਗੋਂ ਇੱਕਦਮ ਆਰਗਿਊ ਸ਼ੁਰੂ ਕਰ ਦਈਏ ਫਿਰ ਨਹੀਂ, ਫਿਰ ਤਾਂ ਮੀਨਸ ਮੈਸ ਕ੍ਰੀਏਟ ਹੋਏਗਾ। ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਨੇ ਅਤੇ ਆਪਣਾ ਤੁਸੀਂ ਦੱਸ ਸਕਦੇ ਆ ਅਤੇ ਅੱਗੇ ਫਰੈਂਡਸ ਨਾਲ ਸ਼ੇਅਰ ਕਰ ਸਕਦੇ ਆਪਾਂ। ਅਤੇ ਪੰਜਾਬੀ 'ਚ ਤੁਸੀਂ ਸ਼ਾਇਦ ਇਹ ਟਾਕਸ ਨਾ ਸੁਣੀਆਂ ਹੋਣ, ਪਰ ਪੰਜਾਬੀ 'ਚ ਗੱਲ ਸੁਣਨ ਦਾ ਫਾਇਦਾ ਹੁੰਦਾ ਕਿਉਂਕਿ ਇਹੀ ਤੁਹਾਡੇ ਬ੍ਰੇਨ ਤੱਕ ਪਹੁੰਚਣੀ ਆ। ਅਤੇ ਇਸ ਦੇ ਨਾਲ ਹੀ ਆਗਿਆ ਦਿਓ। ਬਹੁਤ ਬਹੁਤ ਧੰਨਵਾਦ।